जसटीवी देख रहे हो तुसीं, मैं केपी सिंह तुहाडा स्वागत करदा। पंजाब विच भाजपा का नवा प्रधान मिलिया ते कौमी प्रधान है जिहड़ा उस ते पक्के तौर ते मोहर लगी। अश्विनी शर्मा पंजाब भाजपा के प्रधान बने ते कौमी भाजपा के प्रधान जिहड़े JP नड्डा उन्होंने बनाया रखा। उन्होंने वधाइयां देने का सिलसिला चलता पाया सीगा ते इस विचाले खबर आ गई कि अकाली दल भारतीय जनता पार्टी नाल दिल्ली विच चोणां नहीं लड़ेगा। स्टैंड दस्सिया गया कि CAA ते BJP उन्हों की गल मानती नहीं पई, स्टैंड बदलने की दबाव पाया जा रहा है इसलिए ये वक् हो गए। तो सारे ने इस तीकर सारे ने खबर देखिया पर असल में कहानी कुछ होर सी। उस कहानी को समझने जरूरत है कि यह कला कला सवाल पूछा जाएगा, कमल ते तकड़ी किड़े स्टैंड ते खड़की। पहला सियासी बयानबाजियां सुन ली, उस तो बाद डिबेट अगे बढ़ावांगे। सबसे बड़ी मार इन्होंने आज विरोध करा है, तो मैं समझता हूँ कि हिंदू भाईचारे का, सिख भाईचारे का, मुस्लिम अपना क्रिश्चियन भाईचारे का, जिन्हां नूं बोधी का, जैनी का, पारसी का, जिन्हां नाल धक्का हो रहा सी उन्हां दा अज हक मारिया। और अफसोस की गल है कि पॉजिटिवली अमेंडमेंट लियाउंदे, पॉजिटिव अमेंडमेंट लियाउंदे कि इन सब का भला होता है, होने दो, साथ में मुसलमान भाईचारे को भी इंक्लूड करे, तो मैं समझता ये पॉजिटिव कंट्रीब्यूशन पंजाब की होनी थी। ते आज जो तो BJP ने जवाब दे दिता और इन्होंने बहाना लगाया कि CAA दे विरोध दे विच असी इलेक्शन नहीं लड़ रहे, जबकि सरासर झूठ है, क्योंकि पार्लियामेंट दे विच अकाली दल बादल दे दोनों मैंबर श्रीमती हरसिमरत कौर बादल और सुखबीर सिंह जी बादल दोनों CAA दे फेवर दे विच अकाली दल वालों BJP दे नाल भुगत के आए ने, सिर्फ और सिर्फ आपकी एक केंद्रीय वजारत बनाने लई। ते हुण इस तरह का बहाना लाना, मैं समझदा कि इन्हां दा जिहड़ा गठजोड़ है, नापाक गठजोड़ है, वह बड़ी जल्दी ही टूटन जा रहा है। हमारा इससे आगे कोई डिस्कशन नहीं है, ना अलायंस की कोई ऐसी बात है, ना हमने एक बार कहा अलायंस टूटने ना टूटने की तो बात ही नहीं डिस्कशन हो रही। डिस्कशन इस बात को लेकर हो रही है कि हम चुनाव नहीं लड़ रहे। क्यों नहीं लड़ रहे? क्योंकि हमारा स्टैंड जो है वो विधानसभा के अंदर, विधानसभा के बाहर यही रहने वाला है कि CA के अंदर उन मिनोरिटीज को इंक्लूड किया जाए, सबके साथ साथ ये लाइन के अंदर रिलीजन के नाम पर देश को मत बांटा जाए। मैं पूछना चाहना वो इस्तीफा तुसी क्यों नहीं, सब तो पहले जेडी केंद्रीय मंत्री है बीबा हरसिमरत कौर बादल, इस्तीफा क्यों नहीं दिंदी? तुसी आज बैठे क्यों हो कैबिनेट दे विच? कैबिनेट दे विच फैसला हुंदा है, तुसी उत्थे भंगड़े पांदे हो, तुसी वधाइयां दिंदे हो, और उहदे बाद अज तुसी कहंदे हो कि अंगूर खट्टे है, असीं CAA करके विड्रॉ कर रहे हैं। भाई साहब, सरदारों के साथ एक बात बोलिए, जो बोले तो निहाल, फिर से एक बात बोलिए, जो बोले तो निहाल। और मित्रों, ये मेरे सिख भाई, हिंदू भाई, बौद्ध भाई जो वहां से भाग कर आए, उनको नागरिकता देने का एक कानून है, सिटीजनशिप अमेंडमेंट बिल। और मैं आज लखनऊ की भूमि से डंके की चोट पर कहने आया हूं, जिसको विरोध करना है वो कर दे, सिटीजनशिप अमेंडमेंट बिल वापिस नहीं होने वाला। पंजाब विधानसभा दे विच मते तो लैके हुण तक जो कुछ होया सब कुछ तुसीं सुन लिया। लखनऊ दे विच अमित शाह बोल रहा, तो पंजाब विधानसभा दे विच अकाली भाजपा किहड़ा विरोध जताउंदी हैगी आ तुसीं उह वी देख लिया, तो दिल्ली विच किहड़ा विरोध चल रहा तुसीं उह वी देख लिया। 8 सवाल पुछे जाणगे, पहला तुहानूं सवाल दस दईए। पहला सवाल पुछे जाएगा कि चोन निशान ते वध सीटां दे सवाल ते भाजपा ने अकाली लांभे कीते, इह सवाल ध्यान नाल सुणिओ जरूर। दूजा सवाल यह पुछा जाएगा कि भाजपा अकाली दल विच त्रेड़ दी वड्डी वजह सफरे अकाली लहर है। तीजा सवाल यह पुछा जाएगा कि दिल्ली विच पंथक वोट बैंक अगे कल्ले खड़ना भाजपा का पहला एजेंडा, यानी कि पंथक वोट बैंक चैक कर लिया जाए कि साढ़े वाल किन्नी आ रही है। कि भाजपा ने अकालिया तो हरियाणा विधानसभा वाला बदला लै लिया, ये चौथा सवाल पूछा जाएगा। पंजवां सवाल यह पूछा जाएगा, दिल्ली तो पंजाब तक भाजपा के हक में भुगते अकालिया के स्टैंड से शक क्यों पैदा हो रहा। छेवां सवाल यह पूछा जाएगा कि चीची से खून ला के शहीद होने की कोशिश में लगा श्रोमणी अकाली दल। सत्तवां सवाल यह पूछा जाएगा कि दिल्ली वाली त्रेड़ पंजाब में अकाली भाजपा गठजोड़ के तलाक की वजह बने की। अठवां सवाल यह पूछा जाएगा,
ਭਾਰਤੀ ਜਨਤਾ ਪਾਰਟੀ ਵਿੱਚ ਹੋਮੇ ਆ ਗਿਆ, ਭਾਜਪਾ ਤੇ ਸਹਿਯੋਗੀਆਂ ਵੱਲੋਂ ਦਬਾਅ ਪਾਉਣ ਦੇ ਇਲਜ਼ਾਮ ਵਾਰ ਵਾਰ ਕਿਉਂ ਲੱਗਦੇ ਨੇ? ਇਹ ਸਾਰੇ ਸਵਾਲ ਪੁੱਛੇ ਜਾਣਗੇ। ਪੈਨਲ ਸਾਡਾ ਮੌਜੂਦ ਹੈਗਾ, ਉਹਨਾਂ ਦਾ ਤਾਰੁਫ ਕਰਾ ਰਿਹਾ। ਇਹਨਾਂ ਨੂੰ ਮੈਂ ਪੇਪਰ ਪਹਿਲੇ ਦੱਸਤਾ ਕਿ ਅੱਜ ਕਿਹੜੇ ਕਿਹੜੇ ਸਵਾਲ ਪੁੱਛੇ ਜਾਣਗੇ, ਜਵਾਬ ਇਹਨਾਂ ਤੋਂ ਲੈਣਾ। ਪੈਨਲ ਸਾਡਾ ਮੌਜੂਦ ਹੈਗਾ ਮਾਲਵਿੰਦ ਸਿੰਘ ਮਾਲੀ, ਪੋਲੀਟੀਕਲ ਕਮੈਂਟੇਟਰ ਨੇ, ਮਾਲੀ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਹਰਜੀਤ ਸਿੰਘ ਗਰੇਵਾਲ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਗਰੇਵਾਲ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਅਰਸ਼ਦੀਪ ਸਿੰਘ ਕਲੇਰ, ਸ਼੍ਰੋਮਣੀ ਅਕਾਲੀ ਦਾ ਬੁਲਾਰੇ ਆ ਕਲੇਰ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਕਰਨੈਲ ਸਿੰਘ ਪੀਰ ਮੁਹੰਮਦ, ਸ਼੍ਰੋਮਣੀ ਅਕਾਲੀ ਦਾ ਟਕਸਾਲੀ ਦੇ ਬੁਲਾਰੇ ਆ ਤੇ ਸਫਰੇ ਅਕਾਲੀ ਲਹਿਰ ਦੇ ਵਿੱਚ ਸ਼ਾਮਲ ਹੋ ਕੇ ਆਏ ਆ। ਸਭ ਤੋਂ ਪਹਿਲਾਂ ਸਵਾਲ ਕਲੇਰ ਸਾਹਿਬ ਤੁਹਾਨੂੰ ਕਰਨਾ ਚਾਹੂੰਗਾ। ਕਲੇਰ ਸਾਹਿਬ, ਅਸਲ ਮਸਲਾ ਸੀਟਾਂ ਦਾ, ਅਸਲ ਮਸਲਾ ਚੋਣ ਨਿਸ਼ਾਨ ਦਾ, ਜਾਂ ਅਸਲ ਮਸਲਾ ਮਨਜਿੰਦਰ ਸਿੰਘ ਸਿਰਸਾ ਨੂੰ ਟਿਕਟ ਨਾ ਮਿਲਣ ਦਾ, ਜਾਂ ਅਸਲ ਮਸਲਾ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ 2 ਸੀਟਾਂ ਦੀ ਆਫਰ ਸੀ, ਇਸ ਲਈ ਸ਼੍ਰੋਮਣੀ ਅਕਾਲੀ ਦਲ ਪਿੱਛੇ ਹਟ ਗਿਆ? KP ਜੀ, ਅਸਲ ਮਸਲਾ ਸਿਧਾਂਤ ਦਾ, ਅਸਲ ਮਸਲਾ ਵਿਚਾਰਧਾਰਾ ਦਾ। ਮੈਂ ਇਹ ਗੱਲ ਬਿਲਕੁਲ ਸਪਸ਼ਟ ਤੌਰ 'ਤੇ ਉਰੇ ਕਲੀਅਰ ਕਰਦਿਆਂ ਕਿ ਅਕਾਲੀ ਦਲ BJP ਦਾ ਉਹ ਅਲਾਏ ਪਾਰਟਨਰ ਹੈ ਜਿਹਨੇ CAA ਦਾ ਸਵਾਗਤ ਕੀਤਾ। ਅਕਾਲੀ ਦਲ ਦੇ 30 ਸਾਲ ਦੇ ਸਟੈਂਡ 'ਤੇ, 30 ਸਾਲ ਦੀ ਲੜਾਈ, ਜਿਹਦੇ ਨਾਲ ਸਾਡੇ 75,000 ਹਿੰਦੂ ਸਿੱਖ ਭਰਾਵਾਂ ਬੋਧੀ ਜਿਹੜੇ ਆਏ ਸੀ, ਇਹ ਮਿਨੋਰਟੀਜ਼ ਦੇ ਹੱਕ ਦਾ ਬਿੱਲ ਸੀ, ਅਕਾਲੀ ਦਲ ਨੇ ਉਹਦਾ ਸਪੋਰਟ ਕੀਤਾ। ਔਰ ਅਕਾਲੀ ਦਲ ਨੇ ਪਾਰਲੀਮੈਂਟ ਦੇ ਵਿੱਚ ਖੜ੍ਹੇ ਹੋ ਕੇ ਵੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਆਪਣੀ ਆਵਾਜ਼ ਬੁਲੰਦ ਕੀਤੀ ਕਿ ਇਹਦੇ ਦੇ ਵਿੱਚ ਇਕੱਲਾ ਇੱਕ ਕਮਿਊਨਿਟੀ ਨੂੰ ਬਾਹਰ ਨਾ ਰੱਖਿਆ ਜਾਏ, ਉਹਨੂੰ ਵੀ ਇਹਦੇ ਵਿੱਚ ਐਡ ਕੀਤਾ ਜਾਵੇ। ਚਲੋ, ਪਾਰਲੀਮੈਂਟ ਵਿੱਚ ਤੁਸੀਂ ਆਪਦਾ ਸਟੈਂਡ ਕਲੀਅਰ ਕਰਤਾ, ਪਾਰਲੀਮੈਂਟ ਵਿੱਚ ਤੁਸੀਂ ਵੋਟ ਵੀ ਉਹਨਾਂ ਦੇ ਹੱਕ ਵਿੱਚ ਪਾਤੀ, ਵਿਧਾਨ ਸਭਾ ਵਿੱਚ ਤੁਸੀਂ ਆਪਦਾ ਸਟੈਂਡ ਕਲੀਅਰ ਕਰਤਾ, ਇੱਥੇ ਤੁਸੀਂ ਵਿਰੋਧ ਵੀ ਕਰਤਾ ਪੰਜਾਬ ਸਰਕਾਰ ਦਾ। ਸਵਾਲ ਇਹ ਆ, ਜੇ ਤੁਸੀਂ CA ਦੇ ਖਿਲਾਫ ਹੋ ਜਾਂ ਮੁਸਲਿਮ ਵਰਗ ਜਿਹੜਾ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ ਜਾ ਰਿਹਾ, ਜੇ ਤੁਸੀਂ ਉਸ ਦੇ ਹੱਕ ਵਿੱਚ ਡਟੇ ਹੋ, ਪੰਜਾਬ ਦੇ ਵਿੱਚ ਇੰਨੇ ਪ੍ਰੋਟੈਸਟ ਹੋਏ, ਕਿਸੇ ਵਿੱਚ ਅਕਾਲੀ ਦਲ ਨੇ ਸ਼ਮੂਲੀਅਤ ਕੀਤੀ? ਜੇ ਮੈਂ ਤੁਹਾਡਾ ਅਗਲਾ ਸਵਾਲ ਵੀ ਦੱਸ ਦਿੰਦਾ, ਜੇ ਸਿਰਫ ਅਕਾਲੀ ਦਲ ਇਹ ਕਹਿ ਰਿਹਾ ਕਿ ਦਿੱਲੀ ਤੱਕ ਸਾਰਾ ਕੁਝ ਸੀਮਤ ਹੈਗਾ, ਦਿੱਲੀ ਦੇ ਸ਼ਾਹੀਨ ਬਾਗ ਚਲੇ ਜਾਓ ਫਿਰ। ਕਲੀਅਰ ਸਰ, ਮੈਂ KP ਜੀ ਤੁਹਾਨੂੰ ਫਿਰ ਦੁਬਾਰਾ ਇਹ ਗੱਲ ਕਹਿ ਦਿਆਂ ਕਿ ਜਿੱਥੇ ਇਹ ਗੱਲ ਕਹਿਣੀ, ਸ਼੍ਰੋਮਣੀ ਅਕਾਲੀ ਦਲ ਉਹਦੇ 'ਚ ਪੋਜ਼ਿਟਿਵ ਅਮੈਂਡਮੈਂਟ ਦੀ ਮੰਗ ਕਰ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਹੈ ਕਿ CAA ਦੇ ਵਿੱਚ ਇੱਕ ਪੋਜ਼ਿਟਿਵ ਅਮੈਂਡਮੈਂਟ ਕੀਤੀ ਜਾਵੇ, ਔਰ ਕਿਸੇ ਵੀ ਕਮਿਊਨਿਟੀ ਨੂੰ ਧਰਮ ਦੇ ਆਧਾਰ ਤੇ ਇਸ ਤੋਂ ਬਾਹਰ ਨਾ ਰੱਖਿਆ ਜਾਵੇ। ਸੋ ਇਸ ਗੱਲ ਦਾ CAA ਦਾ ਵਿਰੋਧ ਕਰਨਾ, ਕਲੀਅਰ ਸਰ, ਮੈਂ ਇਹੀ ਸਵਾਲ ਕਰ ਰਿਹਾ ਹਾਂ, KP ਜੀ ਦਿੱਲੀ ਦੇ ਸ਼ਹੀਨ ਬਾਗ ਚਲ ਜਾਓ ਫਿਰ ਤੁਸੀਂ ਇਹ ਪ੍ਰੋਟੈਸਟ ਕਰਨਾ ਤਾਂ। KP ਜੀ, ਤੁਸੀਂ ਉਸੇ ਗੱਲ ਤੇ ਫਿਰ ਦੁਬਾਰਾ ਆ ਰਹੇ ਹੋ, ਤੁਸੀਂ ਇੱਕ ਪੋਜ਼ਿਟਿਵ ਜਿਹੜੀ ਅਮੈਂਡਮੈਂਟ ਦੀ ਮੰਗ ਹੈ, ਇਹ ਬੈਠੀ ਮੈਂ ਇਹਦੇ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਲੀਅਰ ਕਰਦਿਆਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਜਾਂ ਲੀਡਰਾਂ ਦਾ ਜਿਹੜਾ ਸਟੈਂਡ ਹੈ, ਇਹ ਸ਼ਾਇਦ ਦਿੱਲੀ ਇਕਾਈ ਦੇ ਕੁਝ BJP ਲੀਡਰਾਂ ਨੂੰ, ਮੈਂ ਦੁਬਾਰਾ ਇਸ ਗੱਲ ਤੇ ਆ ਜਾਵਾਂ, ਦਿੱਲੀ ਇਕਾਈ ਦੇ ਕੁਝ BJP ਲੀਡਰਾਂ ਨੂੰ ਇਹ ਚੀਜ਼ ਨਾ ਗਵਾਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਓਪਨ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਓਪਨ ਸਟੇਜਾਂ 'ਤੇ ਇਹ ਗੱਲ ਨਾ ਕੀਤੀ ਜਾਵੇ। ਸੋ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਸਿਧਾਂਤ ਨਾਲ, ਆਪਣੇ ਗੁਰੂਆਂ ਦੇ ਫਲਸਫੇ ਨਾਲ ਖੜਦੇ ਹੋਏ 4 ਵਿਧਾਨ ਸਭਾ ਦੀਆਂ ਸੀਟਾਂ ਕੁਰਬਾਨ, ਪਰ ਸ਼੍ਰੋਮਣੀ ਅਕਾਲੀ ਦਲ ਆਪਣਾ ਸਟੈਂਡ, ਆਪਣਾ ਫਲਸਫਾ ਨਹੀਂ ਛੱਡੇਗਾ। ਦਿੱਲੀ ਦੀ ਸਟੇਟ BJP ਨੇ ਪਿੱਛੇ ਕੀਤਾ? ਦਿੱਲੀ ਦੀ ਸਟੇਟ BJP ਨੇ ਪਿੱਛੇ ਨਹੀਂ ਕੀਤਾ। ਦਿੱਲੀ ਦੀ BJP ਦੇ ਵਿੱਚ ਕੁਝ ਲੀਡਰ, ਉਹ ਸਟੇਟ ਦੇ ਕੁਝ ਲੀਡਰ ਮੰਨਦੇ ਸੀਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਸ ਬਿਆਨਬਾਜ਼ੀ ਨਾਲ ਸ਼ਾਇਦ BJP ਨੂੰ ਦਿੱਲੀ ਦੇ ਵਿੱਚ ਨੁਕਸਾਨ ਹੋ ਰਿਹਾ, ਪਰ ਸ਼੍ਰੋਮਣੀ ਅਕਾਲੀ ਦਲ ਆਪਣਾ ਸਟੈਂਡ ਤੋਂ ਬਦਲਣ ਵਾਲਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਮੰਗ ਅੱਜ ਵੀ ਕਾਇਮ ਹੈ ਕਿ ਉਹਦੇ 'ਚ ਇੱਕ ਪੋਜ਼ਿਟਿਵ ਅਮੈਂਡਮੈਂਟ ਕਰਕੇ ਮੁਸਲਮਾਨਾਂ ਨੂੰ ਵੀ ਐਡ ਕੀਤਾ ਜਾਵੇ। ਨੇ ਲਖਨਊ ਵਿੱਚ ਕਹਿਤਾ, ਨਾਲੇ ਉਹਨਾਂ ਨੇ ਤਾਂ ਉੱਥੇ ਸਭ ਕੁਝ ਜੋ ਬੋਲਿਆ ਤੁਸੀਂ ਸੁਣ ਲਿਆ, ਉਹ ਕਹਿੰਦੇ ਵੀ ਡੰਕੇ ਦੀ ਚੋਟ ਤੇ ਕਹਿ ਰਹੇ ਹਾਂ ਅਸੀਂ ਨਹੀਂ ਬਦਲਣ ਵਾਲੇ। ਡੰਕੇ ਦੀ ਚੋਟ ਤੇ ਜੋ ਅਮਿਤ ਸ਼ਾਹ ਜੀ ਗੱਲ ਕਹਿ ਰਹੇ ਨੇ, ਉਹ ਸ਼ਾਇਦ ਕਾਂਗਰਸ, ਆਮ ਆਦਮੀ ਪਾਰਟੀ ਨੂੰ ਕਹਿ ਰਹੇ, ਜਿਹੜੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਬਿੱਲ ਦੀ ਹਮਾਇਤ ਕਰਦਾ, ਉਹ ਕਹਿੰਦਾ ਇਹਦੇ 'ਚ ਪੋਜ਼ਿਟਿਵ ਅਮੈਂਡਮੈਂਟ ਕਰੋ ਔਰ ਮੁਸਲਮਾਨ ਸ਼ਬਦ ਨੂੰ ਇਹਦੇ 'ਚ ਐਡ ਕੀਤਾ ਜਾਵੇ। ਮੁਸਲਮਾਨ ਸ਼ਬਦ ਹੀ ਕਿਉਂ, ਜਿੰਨੀਆਂ ਮਿਨੋਰਟੀਜ਼ ਆ ਉਹਨਾਂ ਨੂੰ ਵੀ ਐਡ ਕੀਤਾ ਜਾਵੇ? ਸ਼੍ਰੋਮਣੀ ਅਕਾਲੀ ਦਲ ਕਾਇਮ ਹੈ। ਗਰੇਵਾਲ ਸਾਹਿਬ, ਅਸਲ ਮਸਲਾ ਕੀ, ਸੀਟਾਂ ਦਾ ਜਾਂ CA ਦਾ? ਭੁੰਦੜ ਸਾਹਿਬ ਪ੍ਰੈਸ ਦੇ ਸਾਹਮਣੇ ਜਾਂਦੇ ਆ, ਇਹ ਕਹਿੰਦੇ ਆ ਕਿ ਸਾਡਾ ਜਿਹੜਾ ਮਤਭੇਦ ਆ ਉਹ ਸਿੰਬਲ ਤੇ ਆ, ਔਰ 7 ਵਜੇ ਸਿਰਸਾ ਸਾਹਿਬ ਆਉਂਦੇ ਆ ਮੀਡੀਆ ਦੇ ਸਾਹਮਣੇ, ਉਹ ਕਹਿੰਦੇ ਆ ਕਿ ਅਸੀਂ ਦਿੱਲੀ ਚੋਣ ਨਹੀਂ ਲੜਨਾ ਕਿਉਂਕਿ ਮੁਸਲਮਾਨਾਂ ਨੂੰ ਸ਼ਾਮਲ ਨਹੀਂ ਕੀਤਾ ਗਿਆ CAA 'ਚ। ਇਹ ਹੁਣ ਦੋਨਾਂ 'ਚੋਂ ਆਪਣੇ ਘਰ 'ਚ ਹੀ ਫੈਸਲਾ ਕਰ ਲੈਣ ਕਿ 4 ਘੰਟਿਆਂ 'ਚ ਕਿਹੜੀ ਤਬਦੀਲੀ ਆਈ, ਕੀ ਉਹਨਾਂ ਦੀ। ਤੁਸੀਂ ਦੱਸੋ ਨਾ, ਇਹਨਾਂ ਦੇ ਘਰ ਦੇ ਫੈਸਲੇ ਤਾਂ ਸਾਰਿਆਂ ਨੇ ਦੇਖ ਲਏ, ਤੁਸੀਂ ਦੱਸੋ ਅਸਲ ਮਾਮਲਾ ਕੀ ਹੈ, CA ਦਾ ਮਾਮਲਾ ਜਾਂ ਸੀਟਾਂ ਦੀ ਵੰਡ ਦਾ, ਚੋਣ ਨਿਸ਼ਾਨ ਦਾ ਮਾਮਲਾ? CA ਦਾ ਸਿੱਧਾ ਮਸਲਾ ਹੈਗਾ, ਉਹ ਕਾਨੂੰਨ ਬਣ ਗਿਆ, ਕਾਨੂੰਨ ਜਿਹੜਾ ਦੇਸ਼ ਦੇ ਹਿੱਤ ਆ, ਸਮਾਜ ਦੇ ਹਿੱਤ ਆ। ਨਹੀਂ ਗਰੇਵਾਲ ਸਾਹਿਬ, ਮੇਰਾ ਸਵਾਲ ਤੁਸੀਂ ਸੁਣ ਲਓ, ਜਿਹੜੀ ਗੱਲ ਮੈਂ ਕਹਿਣਾ, ਉਹਨੇ ਲਾਗੂ ਹੋਣਾ ਹੀ ਹੋਣਾ, ਹੋ ਗਿਆ ਉਹ। ਔਰ
ਉਹ ਨਹੀਂ ਰੁਕਣਾ ਹੈਗਾ। ਸਾਡੀ ਆਪਣੀ ਵਿਚਾਰਧਾਰਾ, ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਵਿਚਾਰਧਾਰਾ, ਅਸੀਂ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਏ ਜੀ ਦੇ ਏਕਾਤਮ ਮਾਨਵ ਦਰਸ਼ਨ ਨੂੰ ਲੈ ਕੇ ਕੰਮ ਕਰਦੇ ਹਾਂ। ਸਾਡਾ ਆਪਣਾ ਕੈਡਰ ਆ, ਕਮਿਟਡ ਕੈਡਰ ਆ, ਔਰ ਤਿਆਗ ਤਪੱਸਿਆ ਵਾਲੇ ਲੋਕ ਨੇ ਜਿਹੜੇ ਲੱਗੇ ਹੋਏ ਆ ਦੇਸ਼ ਦੇ ਔਰ ਸਮਾਜ ਦੇ ਹਿੱਤ 'ਚ। ਅਕਾਲੀ ਦਲ ਦਾ ਆਪਣਾ ਕੈਡਰ ਆ, ਉਹਨਾਂ ਦੀ ਆਪਣੀ ਗੱਲ ਆ, ਉਹਨਾਂ ਦੀ ਆਪਣੀ ਸੋਚ ਆ, ਉਹਨਾਂ ਨੇ ਇਹ ਸੋਚ ਕੇ ਕੀ ਸੋਚ ਕੇ ਫੈਸਲਾ ਲਿਆ ਇਹ ਬਿਹਤਰ ਅਕਾਲੀ ਦਲ ਦੱਸੇਗਾ। ਗਰੇਵਾਲ ਸਾਹਿਬ ਮੈਨੂੰ ਦੱਸ ਦਿਓ, CAA ਦੇ ਮਾਮਲੇ ਕਰਕੇ ਤੁਹਾਡੇ ਵਿੱਚ ਤ੍ਰੇੜ ਪਈ ਆ? ਸਾਡੀ ਕੋਈ CAA ਦੇ ਮਾਮਲੇ 'ਤੇ ਤ੍ਰੇੜ ਨਹੀਂ। ਅਸੀਂ ਇੱਕ ਮਿੰਟ ਸੁਣ ਲਓ ਮੇਰੀ ਗੱਲ, ਇਹ ਦੁਬਾਰਾ ਵੀ ਆਊਗੀ। ਅਸੀਂ ਕਿਸੇ ਵੀ ਅਲਾਇੰਸ ਪਾਰਟਨਰ 'ਤੇ ਜਾਂ ਕਿਸੇ ਵੀ ਦਲ 'ਤੇ, ਡੈਮੋਕ੍ਰੇਸੀ ਇਸ ਕੰਟਰੀ 'ਚ ਕੋਈ ਦਬਾਅ ਨਹੀਂ ਪਾਉਂਦਾ। ਜਿਹੜਾ ਕਹਿੰਦੇ ਕਿ ਬੀਜੇਪੀ, ਮੈਂ ਆਉਂਗਾ ਸਵਾਲ ਤੇ। ਕਲੀਅਰ ਸਾਹਿਬ, RSS ਨੂੰ ਬੈਨ ਕਰ ਦੇਣਾ ਚਾਹੀਦਾ? KP ਜੀ ਉਰੇ ਬੈਠ ਕੇ, ਅਗਰ ਤੁਸੀਂ ਹੁਣ ਇਹ ਇੱਕ ਬਿਆਨ ਤੁਸੀਂ ਜਿਹੜੀ ਸਤਿਕਾਰਯੋਗ ਸ਼ਖਸੀਅਤ ਦਾ ਲੈ ਰਹੇ ਹੋ, ਜਿਨ੍ਹਾਂ ਨੇ ਇਹ ਬਿਆਨ ਦਿੱਤਾ, ਉਹਨਾਂ ਦੇ ਬਿਆਨ 'ਤੇ ਟਿੱਪਣੀ ਕਰਨ ਵਾਲਾ ਮੈਂ ਕੋਈ ਨਹੀਂ ਹੈਗਾ। ਅਗਰ ਜਿਹੜਾ CAA ਬਿੱਲ ਲੈ ਕੇ ਆਈ ਹੈ ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਨੇ, ਕੁਛ ਧਰਮ ਉਹਦੇ ਚੋਂ ਬਾਹਰ ਰਹਿ ਗਏ ਨੇ। ਸੋ ਇਹ ਗੱਲ ਉਰੇ ਕਹਿਣੀ ਕਿ ਇੱਕ ਏਜੰਡੇ 'ਤੇ ਕੰਮ ਹੈ, ਮੈਂ ਉਹਦੇ 'ਤੇ ਕੋਈ ਕਮੈਂਟ ਨਹੀਂ ਕਰਾਂਗਾ। ਪਰ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਜਿਹੜਾ ਧਰਮ ਦੇ ਆਧਾਰ 'ਤੇ ਉਹਨੂੰ ਬਾਹਰ ਰੱਖਿਆ ਗਿਆ, ਇਹਨੂੰ ਪੋਜ਼ਿਟਿਵ ਤੌਰ 'ਤੇ ਅਮੈਂਡ ਕੀਤਾ ਜਾਵੇ ਤਾਂ ਉਹ ਜਾਤੀਆਂ ਨੂੰ ਵੀ ਇਹਦੇ 'ਚ ਸ਼ਾਮਿਲ ਕੀਤਾ ਜਾਵੇ। ਤੁਹਾਨੂੰ ਲੱਗਦਾ CAA ਦੇ ਮਾਮਲੇ ਦੇ ਵਿੱਚ ਬੀਜੇਪੀ ਕਮਿਊਨਲ ਏਜੰਡਾ ਸੈੱਟ ਕਰਨ ਦੀ ਕੋਸ਼ਿਸ਼ ਹੋਇਆ? CAA ਨੂੰ ਦੇਖ ਕੇ ਲੱਗਦਾ ਨਹੀਂ, ਕਿਉਂਕਿ ਉਹ ਮਿਨੋਰਟੀਜ਼ ਦੇ ਹੱਕ ਦਾ ਬਿੱਲ ਹੈ ਔਰ ਉਹਦੇ 'ਚ ਸਿੱਖ, ਜੈਨ, ਬੋਧੀ ਸਾਰੇ ਨੇ। ਸ਼੍ਰੋਮਣੀ ਅਕਾਲੀ ਦਲ ਇੱਕੋ ਮੰਗ ਦੇ ਉੱਤੇ ਖੜਾ ਹੈ ਕਿ ਜਾਤੀ ਧਰਮ ਦੇ ਆਧਾਰ ਤੇ ਕਿਸੇ ਵੀ ਇੱਕ ਛੋਟਾ ਜਿਹਾ ਬ੍ਰੇਕ ਲੈਣੇ ਤੋਂ ਬਾਹਰ ਨਾ ਰੱਖਿਆ ਜਾਵੇ ਵਿੱਚ ਲੈ ਕੇ। ਛੋਟਾ ਜਿਹਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂ ਕਿ ਅਕਾਲੀ ਦਲ ਕੀ ਸ਼ਿਵ ਸੈਨਾ ਵਾਂਗੂ ਫੈਸਲੇ ਲੈ ਸਕਦਾ, ਕਿ ਅਕਾਲੀ ਦਲ ਬੀਜੇਪੀ ਦੇ ਨਾਲ ਉਸ ਤਰੀਕੇ ਨਾਲ ਪੇਸ਼ ਆ ਸਕਦਾ ਜਿਵੇਂ ਸ਼ਿਵ ਸੈਨਾ ਕਰਦੀ ਹੈ? ਨਹੀਂ। ਸਵਾਲ ਇਹ ਹੈਗਾ, ਅਕਾਲੀ ਦਲ ਬੀਜੇਪੀ ਵਿੱਚ ਗੱਠਜੋੜ ਕੋਈ ਨਹੀਂ ਟੁੱਟਿਆ, ਇਹ ਖਬਰ ਤੁਹਾਨੂੰ ਜਸ ਪੰਜਾਬੀ ਦੱਸ ਰਿਹਾ, ਤੁਹਾਨੂੰ ਸਾਰੇ ਦੱਸ ਰਹੇ ਗੱਠਜੋੜ ਟੁੱਟ ਗਿਆ, ਕੋਈ ਗੱਠਜੋੜ ਨਹੀਂ ਟੁੱਟਿਆ ਇਹਨਾਂ ਦੇ ਵਿੱਚ, ਆਪਸ ਵਿੱਚ ਸਮਝੌਤਾ, ਉਹ ਸਮਝੌਤਾ ਟੁੱਟਿਆ ਨਹੀਂ ਗਾ ਅਤੇ ਸਮਝੌਤਾ ਹੁਣ ਵੀ ਹੋ ਜਾਵੇਗਾ, ਪਤਾ ਨਹੀਂ ਕਦੋਂ ਹੋਵੇਗਾ, ਪਰ ਸਮਝੌਤਾ ਹੁਣ ਵੀ ਹੋ ਜਾਵੇਗਾ। ਕਿਹੜੇ ਮੁੱਦਿਆਂ 'ਤੇ ਹੋ ਜਾਵੇਗਾ, ਸਵਾਲ ਇੱਥੇ ਆ ਕੇ ਰੁਕਦਾ ਹੈਗਾ। ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਮਲ 'ਤੇ ਤੱਕੜੀ, ਕਿਹੜੇ ਸਟੈਂਡ 'ਤੇ ਖੜਕੀ ਕਰਨੈਲ ਸਪੀਰ ਮੁਹੰਮਦ, ਕਿ ਸਫਰੇ ਅਕਾਲੀ ਲਹਿਰ ਇਸ ਤਰੇੜ ਦੀ ਵਜ੍ਹਾ ਬਣੀ ਹੈ? ਦੇਖੋ, ਸਫਰੇ ਅਕਾਲੀ ਲਹਿਰ ਨੇ ਤਾਂ ਉੱਥੇ ਜਿੰਨੇ ਟਕਸਾਲੀ ਅਕਾਲੀ ਇਕੱਠੇ ਹੋਏ ਸੀ ਉਹਨਾਂ ਨੇ ਤਾਂ ਇਹ ਹਾਲਾਤ ਦੱਸੇ ਦੇਸ਼ ਦੁਨੀਆ ਨੂੰ, ਅਤੇ ਉਸ ਤੋਂ ਬਾਅਦ ਅਸੀਂ ਸ਼ਹੀਨ ਬਾਗ ਵੀ ਗਏ ਸਾਂ ਔਰ ਉਸ ਤੋਂ ਬਾਅਦ ਅਸੀਂ JNU ਵੀ ਗਏ ਸਾਂ ਅਤੇ ਅਸੀਂ ਜਾਮੀਆਂ ਮਿਲੀਆਂ ਇਸਲਾਮੀਆਂ ਵੀ ਗਏ ਸਾਂ। ਤਿੰਨਾਂ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਮੁਸਲਮਾਨ ਭਾਈਚਾਰੇ ਨੂੰ ਅਸੀਂ ਤਾਂ ਇਹ ਗੱਲ ਕਹੀ ਕਿ ਦੇਖੋ, ਚਾਹੇ ਕੋਈ ਮੁਸਲਮਾਨ ਹੋਵੇ, ਚਾਹੇ ਕੋਈ ਹਿੰਦੂ ਹੋਵੇ, ਚਾਹੇ ਕੋਈ ਈਸਾਈ ਹੋਵੇ, ਅਤੇ ਚਾਹੇ ਸਾਡਾ ਆਪਣਾ ਧਰਮ ਸਿੱਖ ਕੌਮ ਹੋਵੇ, ਕਿਸੇ ਨਾਲ ਵੀ ਜੇ ਕੋਈ ਧੱਕਾ ਹੁੰਦਾ ਹੈ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ 14 ਦਸੰਬਰ 1920 ਨੂੰ ਬਣਿਆ ਸੀ ਉਹ ਹਮੇਸ਼ਾ ਉਸ ਦਾ ਵਿਰੋਧ ਕਰਦਾ ਆਇਆ। ਠੀਕ ਹੈ, ਅਤੇ ਇਹ ਅਸੀਂ ਆਪਣੀ ਹਾਂ। ਠੀਕ ਹੈ ਪੀਰ ਮੁਹੰਮਦ ਸਾਹਿਬ, ਮੈਂ ਸਵਾਲ ਕੀਤਾ ਸੀ ਇਸ ਤਰੇੜ ਦੀ ਵਜ੍ਹਾ ਸਫਰੇ ਅਕਾਲੀ ਲਹਿਰ ਹੈ? ਦੇਖੋ, ਸਫਰੇ ਅਕਾਲੀ ਲਹਿਰ ਦਾ ਜਿਹੜਾ ਆਯੋਜਕ ਹੈ ਸਰਦਾਰ ਮਨਜੀਤ ਸਿੰਘ GK, ਉਹ ਵੀ ਮਨਜਿੰਦਰ ਸਿੰਘ ਸਿਰਸਾ ਉਹਨਾਂ ਦਾ ਉਦੋਂ ਜਨਰਲ ਸਕੱਤਰ ਸੀ ਅਤੇ ਉਹ ਪ੍ਰਧਾਨ ਸੀ ਜਦੋਂ ਇਹਨਾਂ ਨੇ ਪਿਛਲੀਆਂ ਇਲੈਕਸ਼ਨਾਂ ਲੜੀਆਂ ਸੀ, ਤਾਂ ਉਦੋਂ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਇਸ ਗੱਲ ਦੀ ਸਮਝ ਲੱਗ ਗਈ ਸੀ ਕਿ ਇਲੈਕਸ਼ਨ ਕਿਵੇਂ ਜਿੱਤਿਆ ਜਾਣਾ, ਅਤੇ ਉਹ ਮਨਜੀਤ ਸਿੰਘ GK ਕਹਿੰਦੇ ਕਿ ਮੈਂ BJP ਦੀ ਲੀਡਰਸ਼ਿਪ ਨੂੰ ਇਹ ਗੱਲ ਦੱਸੀ ਕਿ ਭਾਈ ਬਾਦਲਾਂ ਦੀਆਂ ਫੋਟੋਆਂ ਨਾ ਲਾਇਓ। ਉਹ ਕਹਿੰਦੇ ਜੀ ਫੋਟੋਆਂ ਤਾਂ ਲਾਉਣੀਆਂ ਪੈਣਗੀਆਂ, ਜੇ ਅਸੀਂ ਉਹਨਾਂ ਨਾਲ ਸਮਝੌਤਾ ਕਰਾਂਗੇ ਤਾਂ ਫਿਰ ਉਹਨਾਂ ਨੂੰ ਟਿਕਟਾਂ ਵੀ ਦੇਣੀਆਂ ਅਤੇ ਅਸੀਂ ਉਹਨਾਂ ਦੀਆਂ ਫੋਟੋਆਂ ਵੀ ਲਾਉਣੀਆਂ, ਅਤੇ ਉਹ ਕਹਿੰਦਾ ਕਿ ਫਿਰ ਇਹ ਜਿੱਤ ਨਹੀਂ ਸਕੋਗੇ ਤੁਸੀਂ। ਉਹ ਕਹਿੰਦਾ ਮੇਰਾ ਤਜਰਬਾ ਹੈ, ਮੈਂ ਜਦੋਂ ਇੱਥੇ ਇਲੈਕਸ਼ਨ ਲੜਿਆ ਸੀ DGMC ਦਾ ਅਤੇ ਮੈਂ ਇਹਨਾਂ ਦੀਆਂ ਫੋਟੋਆਂ ਨਹੀਂ ਸੀ ਲਾਈਆਂ ਅਤੇ ਮੈਂ ਇਲੈਕਸ਼ਨ ਲੜ ਕੇ ਅਤੇ ਉਹ ਇਲੈਕਸ਼ਨ ਜਿੱਤਿਆ ਸੀ। ਇਹ ਆ ਦਾਵਾ ਮਨਜੀਤ ਸਿੰਘ GK ਦਾ, ਜਿਹੜਾ TV ਚੈਨਲਾਂ ਅਤੇ ਅਖਬਾਰਾਂ ਦੇ ਵਿੱਚ ਕਹਿ ਰਹੇ ਨੇ। ਮੈਂ ਵੀ ਗੱਲ ਕਰ ਰਿਹਾ, ਰਿਪੋਰਟ ਕੀਤੀ ਨਹੀਂ ਲੱਗੀਆਂ ਸੀ ਫੋਟੋ। ਦੇਖੋ ਨਾ, ਇਹ ਸਫਰੇ ਅਕਾਲੀ ਲਹਿਰ ਜਿਹੜੀ ਸੀ, ਸਫਰੇ ਅਕਾਲੀ ਲਹਿਰ ਕਿਸੇ ਦੇ ਤਰੇੜਾਂ ਪਾਉਣ ਦੀ ਲੋੜ ਨਹੀਂ ਉਹਨੂੰ, ਇਹ ਤਾਂ ਤਰੇੜਾਂ ਪਹਿਲਾਂ ਤੋਂ ਹੀ, ਜਦੋਂ ਇੱਕ ਗੈਰ ਸਿਧਾਂਤਕ ਗੈਰ ਅਸੂਲੀ ਸਮਝੌਤੇ ਹੋਣ ਉਹਦੇ ਵਿੱਚ ਤਰੇੜਾਂ ਕਦੀ ਤਾਂ ਕਦੀ ਆਉਣੀਆਂ ਹੁੰਦੀਆਂ। ਨੂੰ ਲੱਗਦਾ ਜਾਂ ਸ਼੍ਰੋਮਣੀ ਅਕਾਲੀ ਟਕਸਾਲੀ ਨੂੰ ਲੱਗਦਾ ਕਿ RSS ਨੂੰ ਬੈਨ ਕਰਨਾ ਚਾਹੀਦਾ? ਬਿਲਕੁਲ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ ਕਿ ਜਿਹੜੀ ਦੇਖੋ, ਪਤਾ ਕੀ RSS ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ, ਸਿਕੰਦਰ ਅਬਦਾਲੀ, ਔਰੰਗਜ਼ੇਬ, ਚੰਗੇਜ਼ ਖਾਨ ਅਤੇ ਹੁਣ BJP,
ਇਹ ਇਸ ਤਰ੍ਹਾਂ ਦੀ ਇੱਥੇ ਘੱਟ ਗਿਣਤੀ ਕੌਮਾਂ ਦੇ ਵਿੱਚ ਅਸੁਰੱਖਿਅਤ ਭਾਵਨਾ ਜਿਹੜੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਤੋਂ ਇਹਨਾਂ ਦੀ ਲੀਡਰਸ਼ਿਪ ਨੂੰ ਸਮਝਣਾ ਚਾਹੀਦਾ। RSS ਇੱਕ ਅਲੱਗ ਪਾਰਟੀ ਇਹਨਾਂ ਦੀ ਜਿਹੜੀ ਇਹਨਾਂ ਦੀ ਸਲਾਹਕਾਰ ਬਾਡੀ ਜਿਹੜੀ ਇਹਨਾਂ ਨੂੰ ਫੀਡਬੈਕ ਦਿੰਦੀ ਹੈ। ਲਹਿਰ ਦਾ ਮੰਚ ਬੀਜੇਪੀ ਨੂੰ ਕਮਨਲ ਏਜੰਡੇ ਵਾਲੀ ਪਾਰਟੀ ਮੰਨਦਾ? ਹਾਂਜੀ, ਸਫਰੇ ਅਕਾਲੀ ਲਹਿਰ ਦਾ ਮੰਚ ਬੀਜੇਪੀ? ਇਹ ਤਾਂ ਸਫਰੇ ਅਕਾਲੀ ਲਹਿਰ ਨੂੰ ਪੁੱਛੋ, ਅਸੀਂ ਤਾਂ ਉਹਦਾ ਇੱਕ ਵਿਰੋਧ ਦੇ ਵਿੱਚ ਗਏ ਸਾਂ। ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਇਹ ਗੱਲ ਚਾਹੁੰਦਾ ਹੈ ਕਿ ਇਸ ਦੇਸ਼ ਦੇ ਅੰਦਰ ਫੈਡਰਲ ਸਟਰਕਚਰ ਜਿਹੜਾ, ਇਸ ਦੇਸ਼ ਦੇ ਅੰਦਰ ਘੱਟ ਗਿਣਤੀ ਕੌਮਾਂ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਨਾ ਕਰਨ, ਉਹੋ ਜੀ ਇੱਕ ਨੀਤੀ ਜਿਹੜੀ ਮੌਜੂਦਾ ਹਾਕਮਾਂ ਨੂੰ ਤੈਅ ਕਰਨੀ ਚਾਹੀਦੀ ਹੈ। ਠੀਕ ਹੈ ਮਾਲੀ ਸਾਹਿਬ, ਸਵਾਲ ਇਹ ਹੈਗਾ ਕਿ ਪੰਥਕ ਵੋਟ ਬੈਂਕ ਦਿੱਲੀ ਦੇ ਵਿੱਚ 10 ਤੋਂ 12 ਸੀਟਾਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ, 28 ਤੋਂ 30 ਸੀਟਾਂ ਦੇ ਉੱਤੇ ਹੋਰ ਥੋੜ੍ਹਾ ਬਹੁਤ ਪ੍ਰਭਾਵ ਹੈਗਾ। ਸਵਾਲ ਇਹ ਹੈਗਾ ਲੋਕ ਸਭਾ ਚੋਣਾਂ ਦੇ ਵਿੱਚ 10 ਵਿੱਚੋਂ 2 ਸੀਟਾਂ ਅਕਾਲੀ ਦਲ ਦੇ ਹਿੱਸੇ, ਬੀਜੇਪੀ ਦੇ ਹਿੱਸੇ 3 ਚੋਂ 2, ਇੱਥੋਂ ਪੰਜਾਬ ਦੀ ਗੱਲ ਕਰ ਰਿਹਾ ਮੈਂ। ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ 3 ਨੰਬਰ 'ਤੇ ਆਉਂਦਾ। ਬੀਜੇਪੀ ਨੇ ਇਹ ਵੀ ਦੇਖ ਲਿਆ ਕਿ ਸਫਰੇ ਅਕਾਲੀ ਲਹਿਰ ਦਾ ਉੱਥੇ ਮੰਚ ਕਿਹੋ ਜਿਹਾ ਸਜਾਇਆ ਸੀ ਅਤੇ ਕਿਹੜੇ ਕਿਹੜੇ ਲੀਡਰ ਉੱਥੇ ਇਕੱਠੇ ਹੋਏ ਆ, ਇਹ ਸਭ ਕੁਝ ਦੇਖ ਕੇ ਬੀਜੇਪੀ ਨੇ ਅਕਾਲੀ ਦਲ ਨੂੰ ਕਿਹਾ ਕਿ ਹੁਣ ਤੁਹਾਡੀ ਅਗਲੀ ਵਾਰੀ ਗੱਲ ਸੁਣਾਂਗੇ, ਇਸ ਵਾਰ ਤਾਂ ਤੁਹਾਨੂੰ ਕੋਈ ਸੀਟ ਨਹੀਂ ਦੇ ਸਕਦੇ। ਇਹ ਇਸ ਸਵਾਲ ਦਾ ਕੋਈ ਜਵਾਬ ਤੁਹਾਡੇ ਕੋਲ ਹੈਗਾ? ਇਹ ਸਵਾਲ ਉੱਥੇ ਖੜਾ ਹੋਇਆ ਦਿੱਲੀ 'ਚ? ਦੇਖੋ ਜੀ, ਗਰੇਵਾਲ ਸਾਹਿਬ ਨੇ ਆਪਣੀ ਵਿਚਾਰਧਾਰਾ ਅਤੇ ਸਿਆਸਤ ਬਹੁਤ ਕਲੀਅਰ ਕੱਟ ਦੱਸੀ ਆ, ਅਤੇ ਪੰਜਾਬ ਆ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਹਜ਼ਾਰਾਂ ਲੱਖਾਂ ਕਰੋੜਾਂ ਨਾਨਕ ਨਾਮ ਲੇਵਾ ਨੇ ਜਿਹੜੇ ਗੁਰੂ ਨਾਨਕ ਦੇ ਫਲਸਫੇ ਨੂੰ ਬੁਲੰਦ ਕਰਦੇ ਨੇ। ਹੁਣ ਜਿਹੜੇ ਆਪਦੇ ਆਪ ਨੂੰ ਉਹਦੇ ਅਨਿਆਈ ਸਮਝਦੇ ਆ, ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੋਇਆ ਵੀ ਅਕਾਲੀ ਦਲ ਦਾ ਪ੍ਰਮੁੱਖ ਨਿਸ਼ਾਨਾ ਜਿਹੜਾ ਉਹ ਗੁਰਮਤ ਦਾ ਪ੍ਰਚਾਰ ਅਤੇ ਮਨਮਤ ਦਾ ਪ੍ਰਹਾਰ ਆ, ਉਹਨਾਂ ਦੀ ਹਾਲਤ ਇਹ ਬਣੀ ਹੋਈ ਆ ਕਿ ਜਿਨ ਮਨ ਹੋਰ ਮੁੱਖ ਹੋਰ ਸੋ ਕੰਢੇ ਕੱਚੇ। ਹਾਲਾਤ ਕੀ ਬਣੇ ਹੋਏ ਨੇ? ਹਾਲਾਤ ਇਹ ਬਣੇ ਹੋਏ ਨੇ ਵੀ ਅਕਾਲੀ ਦਲ ਆ ਜਿਹੜਾ ਉਹ ਬੁਰੀ ਤਰ੍ਹਾਂ ਲੋਕਾਂ 'ਚ ਉਖੜਿਆ ਹੋਇਆ। ਹਰਿਆਣੇ 'ਚ ਕੀ ਸੀ ਜੀ, ਅਕਾਲੀ ਦਲ ਹੁਣ ਤੱਕ ਸੀ ਜਿਹੜਾ ਬਾਹਰਲੇ ਸੂਬਿਆਂ ਦੇ ਸਿੱਖਾਂ ਨੂੰ ਸਿਆਸੀ ਤੌਰ 'ਤੇ ਇੱਕ ਯਰਗਮਾਲ ਵਜੋਂ ਵਰਤਦਾ ਸੀ, ਆਪਣੇ ਵੋਟ ਬੈਂਕ ਵਜੋਂ ਵਰਤਦਾ ਸੀ, ਫਾਇਦਾ ਲੈਂਦਾ ਸੀ ਪੰਜਾਬ 'ਚ। ਪੰਜਾਬ ਦਾ ਅਕਾਲੀ ਦਲ ਜਦੋਂ ਪਰਿਵਾਰ ਦੀ ਪਾਰਟੀ ਬਣ ਗਿਆ, ਸਿੱਖਾਂ ਜਿਹੜੇ ਖਿੰਡਰ ਗਏ। ਸਿੱਖਾਂ ਦੇ ਵਿੱਚ ਅੱਜ ਜੇ ਅਕਾਲੀ ਦਲ ਦਾ ਗ੍ਰਾਫ ਨੀਵਾਂ ਤਾਂ ਸਭ ਤੋਂ ਵੱਧ ਨੀਵਾਂ ਅਕਾਲੀ ਦਲ ਦਾ। ਜੇ ਕਿਤੇ ਪਹਿਲਾਂ ਨੀਵਾਂ ਹੋਇਆ ਤਾਂ ਕਿਸੇ ਧਿਰ ਦਾ ਗ੍ਰਾਫ ਉੱਚਾ ਵੀ ਹੋਇਆ। ਮੇਰਾ ਸਵਾਲ ਇਹੀ ਸੀਗਾ ਕਿ ਭਾਰਤੀ ਜਨਤਾ ਪਾਰਟੀ ਇਹਨਾਂ ਪੂਰੇ ਮਾਮਲਿਆਂ ਨੂੰ ਲੈ ਕੇ, ਅਕਾਲੀ ਦਲ ਦੇ ਡਿੱਗਦੇ ਗ੍ਰਾਫ ਨੂੰ ਲੈ ਕੇ ਆਪਦੇ ਪਰ ਤੋਲਣਾ ਚਾਹੁੰਦੀ ਹੈ ਦਿੱਲੀ ਦੇ ਵਿੱਚ? ਦੇਖੋ ਜੀ, ਇਹਨਾਂ ਦਾ ਸਿਧਾਂਤ ਕੀ ਆ, ਇਹ ਸਭ ਤੋਂ ਵੱਧ ਮੌਕਾ ਪ੍ਰਸਤ ਗੱਠਜੋੜ ਸੀ। ਗੱਠਜੋੜ ਹੁੰਦੇ ਨੇ ਸਿਆਸੀ ਪਾਰਟੀਆਂ, ਬਾਕੀ ਸਾਰੀਆਂ ਪਾਰਟੀਆਂ ਕਰਦੀਆਂ ਨੇ ਉਹ ਸਿਆਸਤ ਦੇ ਆਧਾਰ ਤੇ ਕਰਦੀਆਂ ਨੇ, ਮੁੱਦਿਆਂ ਦੇ ਆਧਾਰ ਤੇ ਕਰਦੀਆਂ ਨੇ। ਤੇ ਪ੍ਰਕਾਸ਼ ਸਿੰਘ ਬਾਦਲ ਆ ਜਿਹਨੇ ਗੱਠਜੋੜ ਦਾ ਆਧਾਰ ਬਣਾਇਆ ਅਮਨ ਸ਼ਾਂਤੀ ਫਿਰਕੂ ਏਕਤਾ। ਦਿੱਲੀ 'ਚ ਉਹਨਾਂ ਨੂੰ ਅਮਨ ਸ਼ਾਂਤੀ ਦੀ ਲੋੜ ਨਹੀਂ ਜੀ, ਫਿਰਕੂ ਏਕਤਾ ਦੀ ਲੋੜ ਨਹੀਂ, ਧਾਰ ਕਢਾਉਣੀ ਉਹਨਾਂ ਨੇ ਬਾਦਲਾਂ ਤੋਂ ਉੱਥੇ। ਜਦੋਂ ਗੱਠਜੋੜ ਦਾ ਆਧਾਰ ਹੈ ਫਿਰਕੂ ਸ਼ਾਂਤੀ ਆ, ਹਰਿਆਣੇ 'ਚ ਲੋੜ ਨਹੀਂ ਹੈਗੀ ਉਹਨਾਂ ਨੂੰ। ਇਸ ਕਰਕੇ ਉਹ ਕਹਿੰਦੇ ਪੰਜਾਬ 'ਚ ਸਾਡਾ ਗੱਠਜੋੜ ਹੈਗਾ, ਚੋਣਾਂ 'ਚੋਂ ਇਹਨਾਂ ਨੂੰ ਉਹ ਪਰਾਂ ਕੱਢੇ ਜਾਂਦੇ ਨੇ, ਉਹ ਇੱਕ ਦੂਜੇ ਨੂੰ ਬਹਾਨੇ ਹੋਰ ਮਾਰੀ ਜਾਂਦੇ ਨੇ। ਤੁਸੀਂ ਕਮਾਲ ਦੀ ਗੱਲ ਆ ਜੀ, ਹੁਣ ਲੋਕ ਇੰਨੇ ਬੇਵਕੂਫ ਥੋੜੋ ਆ? ਤੇ ਦੇਖੋ ਜੀ, ਆ ਮੇਰੀ ਗੱਲ ਸੁਣ ਲੈ, ਇੱਕ ਪੁਆਇੰਟ, ਅਕਾਲੀ ਦਲ ਇਹ ਕਿਉਂ ਨਹੀਂ ਸਮਝ ਪਾ ਰਿਹਾ? ਸੀਏ ਬਾਰੇ ਜਿੱਡਾ ਕੁਫਰ ਅਕਾਲੀ ਦਲ ਤੋੜ ਰਿਹਾ ਨਾ, ਸਾਰੇ ਲੋਕਾਂ ਦੇ ਸਾਹਮਣੇ ਆ। ਤੁਸੀਂ ਮੈਨੂੰ ਇਹ ਦੱਸੋ ਜੀ ਕਿ ਪਹਿਲਾਂ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ, ਕਹਿ ਇਹ ਰਹੇ ਹੋ 31 ਦਸੰਬਰ 1914 ਤੋਂ ਪਹਿਲਾਂ ਜਿਹੜੇ ਆਏ ਨੇ ਉਹਨਾਂ ਨੂੰ ਨਾਗਰਿਕਤਾ ਦੇਣ ਲਈ CAA ਬਣਾਇਆ ਗਿਆ, ਕੀ ਪਹਿਲਾਂ ਇੱਥੇ ਕਾਨੂੰਨ ਨਹੀਂ ਸੀ? ਕੀ ਉਹਦੇ ਰਾਹੀਂ ਉਹਨਾਂ ਨੂੰ ਨਾਗਰਿਕਤਾ ਨਹੀਂ ਦਿੱਤੀ ਜਾ ਸਕਦੀ ਸੀ? ਜੇ ਉਹਦੇ ਵਿੱਚ ਕੋਈ ਸ਼ਰਤ ਜ਼ਿਆਦਾ ਸੀ 11 ਸਾਲ ਦੀ, ਤੁਸੀਂ ਉਹਨੂੰ 4 ਸਾਲ ਦੀ ਕਰ ਲੈਂਦੇ, 5 ਸਾਲ ਦੀ ਕਰ ਲੈਂਦੇ? ਤੁਸੀਂ ਮੁਸਲਮਾਨਾਂ ਨੂੰ ਮਿੱਥ ਕੇ ਟਾਰਗੇਟ ਬਣਾਇਆ, ਅਤੇ ਜਿਹੜੇ ਥੁੱਕੀ ਬੁੜੀ ਜਦੋਂ ਤੁਸੀਂ ਵੋਟ ਉਹਦੇ ਹੱਕ 'ਚ ਪਾਉਂਦੇ ਹੋ ਜੀ, ਬਾਕੀ ਗੱਲਾਂ ਦਾ ਮਤਲਬ ਕੀ ਰਹਿ ਜਾਂਦਾ? ਕਿਹਨੂੰ ਬੇਵਕੂਫ ਬਣਾਉਂਦੇ ਹੋ? ਕਲੀਅਰ ਸਾਹਿਬ, ਸਵਾਲ ਇਹ ਹੈ ਕਿ ਤੁਸੀਂ ਹੁਣ ਬੇਵਕੂਫ ਬਣਾ ਰਹੇ ਹੋ, ਸਵਾਲ ਉੱਠ ਖੜਾ ਹੋਇਆ। ਮੇਰਾ ਸਵਾਲ ਇਹ ਹੈਗਾ, ਦਿੱਲੀ ਦੇ ਵਿੱਚ ਜਿਹੜੇ ਤੁਹਾਡੀਆਂ ਵਿਰੋਧੀ ਧਿਰਾਂ ਹੈਗੀਆਂ ਉਹ ਸਵਾਲ ਚੁੱਕਦੀਆਂ ਪਈਆਂ ਕਿ ਦਿੱਲੀ ਦੇ ਵਿੱਚ ਜਿਹੜੇ ਸਿੱਖ ਵੋਟ ਬੈਂਕ ਹੈਗਾ ਉਸ ਨੂੰ ਤੁਸੀਂ ਧੋਖਾ ਦਿੱਤਾ, ਕਿਉਂਕਿ ਸਵਾਲ ਉਹਨਾਂ ਨੇ ਇਸ ਕਰਕੇ ਚੁੱਕਿਆ 3 ਮੈਂਬਰੀ ਹਾਈ ਪਾਵਰ ਕਮੇਟੀ ਬਣਾਉਂਦੇ ਤੁਸੀਂ ਉੱਥੇ, ਤੁਸੀਂ ਬੀਜੇਪੀ ਨਾਲ ਮੀਟਿੰਗਾਂ ਕਰਦੇ ਹੋ, ਉੱਥੇ ਤਾਲਮੇਲ ਹੁੰਦਾ ਤੁਹਾਡੇ ਆਪਸ ਵਿੱਚ, ਭੁੰਦੜ ਸਾਹਿਬ, ਗੁਜਰਾਲ ਸਾਹਿਬ, ਚੰਦੂ ਮਹਾਰਾ ਸਾਹਿਬ ਤੁਹਾਡੇ ਹਾਈ ਪਾਵਰ ਕਮੇਟੀ 'ਚ, ਉਹਨਾਂ ਨੇ ਗੱਲਬਾਤ ਨਹੀਂ ਕੀਤੀ ਉੱਥੇ, ਉਹ ਕੱਲ੍ਹ ਹੀ ਬਣਾਈ ਸੀ ਕਮੇਟੀ। KP ਜੀ, ਉਹ ਗੱਲਾਂ ਬਾਤਾਂ ਦਾ ਦੌਰ ਚੱਲਿਆ ਔਰ ਉਹਦੇ ਤੋਂ ਹੀ ਇਹ ਕੁਛ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਉੱਥੇ ਦੀ ਜਿਹੜੀ ਦਿੱਲੀ ਦੀ ਇਕਾਈ ਹੈ ਉਹਦੇ ਕੁਛ ਲੀਡਰਾਂ ਨੂੰ ਇਹ ਗੱਲ ਲੱਗਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਇੱਕ ਸਟੈਂਡ ਲੈ ਲਿਆ, ਪਬਲਿਕ ਸਟੈਂਡ,
और श्रोमणी अकाली दल एक अमेंडमेंट चाहता है और वो चाहता है कि मुसलमान शब्द ऐड किया जाए या होर जिन्या भी मनोरिटीज रह गई ने उन्होंने विच ऐड किया जाए और शायद उत्थे दिल्ली इकाई के कुछ लीडर अकाली दल का स्टैंड लगता सी नुकसानदायक हो सकता है। सो किते ना किते मेरी गल पूरी होण दिओ, इको गल ते खड़े हो तुसी, दर्शकां दा टाइम थोड़ी वेस्ट करना सी। सवाल है अकलेर साहब कि पंजाब विच सीए दा कोई प्रभाव नहीं, कल्ला दिल्ली विच प्रभाव है, कल्ले दिल्ली दी सियासत विच? मैं केपी जी अकाली दल का स्टैंड बिल्कुल स्पष्ट है, फिर चाहे वह दिल्ली है, चाहे वह हिंदुस्तान का कोई भी सूबा है, चाहे वह पंजाब है। श्रोमणी अकाली दल जिहड़ी एक पॉजिटिव अमेंडमेंट की गल करता है, श्रोमणी अकाली दल अपने सिद्धांत पर कायम है। और जिथे मैं यह दुबारा कह दिया कि जिथे माली साहब कहते हैं कि इन्होंने वोट पाई, असं अज भी कहने असं वोट पाई, जिहड़ी दिल्ली दे विच प्रेस कॉन्फ्रेंस हुई है, श्रोमणी अकाली दल दी प्रेस कॉन्फ्रेंस सी जां दिल्ली इकाई दी प्रेस कॉन्फ्रेंस सी? जदों भी कोई लीडर बैठ के प्रेस कॉन्फ्रेंस करता है, चाहे वह किसी भी इकाई का लीडर है, वह श्रोमणी अकाली दल का सिपाही है। और मनजिंदर सिंह सरसा ने श्रोमणी अकाली दल के सिपाही के तौर पर दिल्ली दे विच जो भी घटनाक्रम होया उहदी प्रेस कॉन्फ्रेंस की। और मैं दूजे पासे जिहड़ी तुसीं हुणे गल कही सी कि उत्थे जिहड़ा भी कोई वह कट्ठ या जिहड़ा दिल्ली का कोई भी कट्ठ है या दिल्ली के जो अज जी के साहब बैठ के उत्थे गल्लां कर रहे ने, जी के साहब का जिहड़ा सफरे अकाली प्रोग्राम चलाया वह सब ने देखिया, सारे हिंदुस्तान ने देखिया किन्ना क हुंगारा मिलिया उन्होंने उत्थे पंथक धिरां दा, सब नूं पता। सो किते ना किते वह तो कह रहे हैं भी साबका प्रधान सरना ते साबका प्रधान जी के उन्होंने पिछे वोट पै गया, इसलिए तुसीं डर गए, कल्ले भी नहीं खड़े हुए। अपनी मन घड़त गल्लां हो सकदियां ने, सर जिहड़े उत्थे अपना सरना साहब है या जी के साहब है ये लोगों के बुरी तरह एक्सपोज हो चुके। और सरना साहब नू जी के साहब अज नाल लैके तुरदे हैं, ये वो सरने जिहड़े जगदीश टाइटलर सज्जन कुमार नू डिफेंड करते रहे ने, कांग्रेस के मुख्यमंत्री के एडवाइजर ने कैबिनेट रैंक इंजॉय कर रहे ने। अगर अज जी के साहब सरना साहब नू हाथ मिला के चल रहे हैं, चाहे सफरे अकाली नहीं है तो सफरे कांग्रेस प्रोग्राम होया, फिर कदे कालका साहब भी सरना साहब के नाल रहे हैं? कलेर साहब शायद तुसीं याद भुल गए हो, जगदीश टाइटलर वर्गे बंदियां दा सन्मान सरना साहब ही करदे ने, और एडवाइजर पॉलिटिकल एडवाइजर अज सरना साहब ही ने पंजाब दे मुख्यमंत्री दे कैबिनेट रैंक लैके बैठे ने। देखो मैं एक गल कहना कि जिवें माली साहब ने गल कही है, तुसीं ये देखो कि कैबिनेट जिहड़ी है उहदी अहमियत है कि दिल्ली इकाई की अहमियत है, मैनूं इह दसो। ये कह रहे हैं कि साढ़े ते दबाव पा रहा है, दबाव दे विच कैबिनेट दे इन्हां दे 20 मैंबर ने जिन्हां दे उत्ते दबाव नहीं पिया, उत्थे एक मैंबर है बीबी हरसिमरत कौर बादल, उनके उपर तो कोई दबाव नहीं गा, सीए दा उत्थे अमित शाह वालों कोई दबाव नहीं हैगा, प्रधानमंत्री श्री नरेंद्र मोदी वालों कोई दबाव नहीं हैगा, कैबिनेट दे जिहड़े वजीर उन्हां दा कोई दबाव नहीं गा, प्रधानमंत्री दा होम मिनिस्टर दा कोई दबाव नहीं। तो मनजिंदर सिंह सिरसा कह रहे हैं कि साढ़े उत्ते बड़ा दबाव सी कि सीए जां तां तुसीं उहदे हक च खड़ो ते नहीं तो फिर तुसी भाई इन्दे तो पासे हटो। तुसी इत्थों अंदाजा ला लो कि किस तरह की सवे विरोधी बयानबाजी हो रही है अपने वल्लों। ठीक है, एक होर छोटा ब्रेक लवांगे, ब्रेक तो वापस आवांगे। ये सियासत तो सवालों के जवाब लैने बड़े औखे होंदे आ, पर सियासत उदो एक्सपोज हो जाती है जदों सियासत कोले सवालों के जवाब देने वाले मौके ना होण। पर सवाल भारतीय जनता पार्टी ते भी हैगा कि भारतीय जनता पार्टी जिहड़ियां मनोरिटी नूं रीप्रजेंट करदियां पार्टियां हैगियां कि उन्हां ते दबाव पा रही है की है। सीए दा मामला कल्ला ये नहीं हैगा, घट गिनतियां दा भी मामला हैगा कि घट गिनतियां नूं बीजेपी दबाव पा के पिछे करन दी कोशिश विच है की है। ये सवाल भी बीजेपी तों पुछया जाएगा। ब्रेक तों वापस आ रहे माली साहब, सवाल ये भी हैगा कि श्रोमणी अकाली दल के प्रधान खुद आप क्यों नहीं बोलते पे? सवाल ये भी हैगा कि श्रोमणी अकाली दल दिल्ली इकाई के प्रधान हरमीत सिंह कालका उस पद्धर ते जाके नहीं बोले जो मनजिंदर सिंह सिरसा बोलते पे? सवाल ये भी हैगा माली साहब, सवाल मेरा एक होर भी लड़ लो, मैं पहला भी यह सवाल किया, मनजिंदर सिंह सिरसा की सीट करके रोड़ा तो नहीं पै गया कितने? सर बंद मैं नहीं फोकस करता भी रौला बंद करके पै गया, हुण इह मौका प्रस्ता इन्ने अकाली बन गए इह कोई ना कोई राह कढ लैंदे ने, आ जिवें पॉजिटिव अमेंडमेंट वाला, जिवें कितें पहलां किसे नूं पता नहीं हुंदा वी कानून किवें बणदा, अमेंडमेंटां किवें हुंदियां ने। दूजा इह दिल्ली इकाई दे कुछ लोग इन्हां दी इन्नी जुरत नहीं कहण दी वी भाजपा दी हाई कमांड जां दिल्ली दी भाजपा जिहड़ी उहने साडे नाल ऐं कीती बंदियां नूं फोकस करदे। थोड़ा थोड़ा तुहानूं बैकग्राउंड चलाउणा चाहुंदा माली साहब, एक मनजिंदर सिंह सिरसा ने बहुत महीने पहले एक ट्वीट किया उत्थों की बीजेपी बीजेपी यह चीज़ बर्दाश्त नहीं हुई कि उनका नतीजा तो नहीं की ट्वीट सी जी मेरे तो ध्यान नहीं
ट्वीट यह किया गया कि हूँ असं दसांगे बीजेपी को नहीं नहीं यह तो देखो ये नूरा कुश्ती इन्हां दी खेड हैगी आ इन्हां ने एक दूजे नूं पलोसना भी होंदा एक दूजे नाल इन्हां ने बांह भी तंगनी होंदी आ इह कोई अपने आप च नवीं गल नहीं तुसीं ये नवीं कांड कढ रहे ने चोणां च साडा किते नहीं जे असीं इकट्ठे लड़दे साडा गठजोड़ रहू ये किहा जिहा करेवा भी सियासी पार्टियां एक पार्टी है नहीं उन्हां दा गठजोड़ चोण लई होंदा चोण च कहिंदे ने सानूं घटना तो लिओ कहिंदे थड़े ते ना चढ़ी हरियाणे च इन्हां नूं औकात दिखाती इन्हां दी दिल्ली च दिखाती ते पंजाब च अगले भड़का मार रहे ने भी बंदे दे पुत्त पड़ावांगे बाई तक ठीक है वड्डा भाई छोटा भाई असीं बराबर दे तौर ते देखांगे अज दे प्रधान ने कहा बाई वेले देखी जाऊ जी जो हो बाकी की कह रहे ने सो इस करके ये जिहड़ियां गल्लां ने जी किहड़े बंदे ने की कहता ਨਹੀਂ ਸਵਾਲ ਇਸ ਕਰਕੇ ਸੀਗਾ ਮਨਜੀਤ ਸਿੰਘ ਸਿਰਸਾ ਦੇ ਮੋਢੇ ਰੱਖ ਕੇ ਬੰਦੂਕਾਂ ਨਹੀਂ ਚਲਾਈ ਸਰ ਕੋਈ ਨਹੀਂ ਤੁਸੀਂ ਇਹ ਇੱਕ ਇੱਕ ਖੇਡਾਂ ਨੇ ਅਕਾਲੀ ਦਲ ਦੀਆਂ ਚੰਨੂ ਮਾਜਰੇ ਦੇ ਬਿਆਨ ਦੇ ਦੋ ਬਿਨਾਂ ਪੁੱਛੇ ਉਹਨੇ ਉਹਦੇ ਨਾਲ ਨਾਤਾ ਵੀ ਤੋੜ ਲਿਆ ਕਿੱਡੀ ਵੱਡੀ ਗੱਲ ਸੀ ਮੁੜ ਕੇ ਫੇਰ ਵੀ ਉਹ ਨਾਲੇ ਬੈਠਾ ਹੁਣ ਤੁਸੀਂ ਕੱਲ ਦੇਖੋ ਜੀ ਹਰਜੀਤ ਸਿੰਘ ਗਰੇਵਾਲ ਸਾਹਮਣੇ ਕਹਿੰਦੇ ਨੇ ਤੁਹਾਡੇ ਵੀ ਸਾਡਾ ਸੀਏ ਦਾ ਕੋਈ ਰੌਲਾ ਨਹੀਂ ਜੀ ਕੋਈ ਮੁੱਦਾ ਨਹੀਂ ਚੱਲਿਆ ਮਨੋਜ ਤਿਵਾੜੀ ਦਾ ਬਿਆਨ ਪੜ੍ਹ ਲਓ ਵੀ ਸੀਏ ਦਾ ਮੁੱਦਾ ਨਹੀਂ ਆਇਆ ਕੋਈ ਬਾਬੇ ਨਾਨਕ ਨੇ ਵੀ ਕਿਹਾ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਝੂਠ ਦਾ ਕਿਲਾ ਉਸਾਰਿਆ ਹੋਇਆ ਸੀ ਨਾ ਜਿਵੇਂ ਇਹਨੇ ਕੁਫਰ ਟੁੱਟਣਾ ਖੁਦਾ ਖੁਦਾ ਕਰਕੇ ਇਹ ਤੁਹਾਡੇ ਮੇਰੇ ਵਾਸੇ ਦੀ ਗੱਲ ਨਹੀਂ ਇਹਨੂੰ ਥੰਮੀਆਂ ਨਾਲ ਝੂਠ ਬੋਲ ਕੇ ਨਹੀਂ ਬਚਾਇਆ ਜਾ ਸਕਦਾ ਮੈਂ ਕਹਿਣਾ ਚਾਹੁੰਦਾ ਤੁਸੀਂ ਅਸੂਲ ਦੀ ਗੱਲ ਕਰੋ ਸਿਧਾਂਤ ਦੀ ਗੱਲ ਕਰੋ ਹਰ ਇੱਕ ਥਾਂ 'ਤੇ ਮੌਕਾ ਪ੍ਰਸਤੀ ਚੋਣ ਇਕੱਠੇ ਨਹੀਂ ਲੜਦੇ ਸਾਡਾ ਗੱਠਜੋੜ ਹੈਗਾ ਜੀ ਠੀਕ ਹੈ ਕਲੀਅਰ ਸਾਹਿਬ 9 ਮਾਸ ਦੇ ਰਿਸ਼ਤੇ ਦੇ ਵਿਚਾਲੇ ਹੁਣ ਸਵਾਲ ਇਹ ਹੈ ਕਿ 9 ਛੋਟਾ ਹੋ ਗਿਆ ਕੇਪੀ ਜੀ 9 ਮਾਸ ਦਾ ਰਿਸ਼ਤਾ ਮੈਂ ਫਿਰ ਦੁਬਾਰਾ ਇਹ ਗੱਲ ਕਹਿ ਦਾਂ ਕਿ ਕੋਈ ਵੀ ਚੀਜ਼ ਕੋਈ ਵੀ ਜਿਹੜੀ ਪਾਰਟੀ ਦੀ ਵਿਚਾਰਧਾਰਾ ਤੋਂ ਵੱਡਾ ਕੁਛ ਨਹੀਂ ਹੋ ਸਕਦਾ ਸੋ ਕਿਤੇ ਨਾ ਕਿਤੇ ਅਗਰ ਦਿੱਲੀ ਦੇ ਵਿੱਚ ਅਗਰ ਸ਼੍ਰੋਮਣੀ ਅਕਾਲੀ ਦਲ ਦਾ ਸਪੈਸੀਫਿਕ ਸਟੈਂਡ ਆ ਇਹ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਇਕੱਲਾ ਦਿੱਲੀ ਇਲੈਕਸ਼ਨ ਦੇ ਬਾਰੇ ਨਹੀਂ ਹੈਗਾ ਅਗਰ ਸ਼੍ਰੋਮਣੀ ਅਕਾਲੀ ਦਲ CAA ਦੇ ਵਿੱਚ ਇੱਕ ਪੋਜ਼ਿਟਿਵ ਅਮੈਂਡਮੈਂਟ ਦੀ ਮੰਗ ਕਰਦਾ ਔਰ ਸ਼੍ਰੋਮਣੀ ਅਕਾਲੀ ਦਲ ਇਹ ਮੰਗਦਾ ਕਿ ਮਾਈਨੋਰਟੀਜ਼ ਨੂੰ ਸਾਰਿਆਂ ਨੂੰ ਇਹਦੇ ਤੇ ਸ਼ਾਮਲ ਕੀਤਾ ਜਾਵੇ ਜਾਤੀ ਦੇ ਆਧਾਰ ਤੇ ਉਸ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡ ਦੇ ਉੱਤੇ ਬਿਲਕੁਲ ਕਾਇਮ ਹੈ ਸ਼੍ਰੋਮਣੀ ਅਕਾਲੀ ਦਲ ਦਾ ਰਸਤਾ ਵੀ ਦੱਸੋ ਨਾ ਕੀਤਾ ਗਿਆ ਫਿਰ ਅਸੀਂ ਉਸੇ ਤਨਖਾਹ ਤੇ ਕੰਮ ਕਰਾਂਗੇ ਅਗਰ ਸ਼੍ਰੋਮਣੀ ਲੱਗਦਾ ਕਹਿਣ ਤੋਂ ਬਸ ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡ ਤੋਂ ਬਿਲਕੁਲ ਇੱਕ ਇੰਚ ਵੀ ਪਿੱਛੇ ਨਹੀਂ ਹਟੇਗਾ ਨਾ ਪਿੱਛੇ ਨਹੀਂ ਹਟੇਗਾ ਕਲੀਅਰ ਸਾਹਿਬ ਉੱਥੇ ਤੁਸੀਂ ਪ੍ਰਚਾਰ ਕਰੋਗੇ ਦਿੱਲੀ ਦੇ ਵਿੱਚ ਅਕਾਲੀ ਦਲ ਦੀ ਬਹੁਤ ਵੱਡੀ ਸਟਰੈਂਥ ਆ ਉੱਥੇ ਪ੍ਰਚਾਰ ਕਰੋਗੇ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਵਿੱਚ ਚੋਣਾਂ ਨਹੀਂ ਲੜ ਰਿਹਾ ਸੋ ਪ੍ਰਚਾਰ ਕਰੋਗੇ ਸਰ ਮੇਰਾ ਸਵਾਲ ਇਹ ਹੈ ਨਹੀਂ ਕਰੇਗਾ ਦਿੱਲੀ ਦੇ ਵੋਟਰ ਤੁਹਾਡੀ ਤੁਹਾਡੀ ਆਵਾਜ਼ ਦੀ ਵੇਟ ਕਰਦੇ ਪਏ ਅਸੀਂ ਕਿਹਦੇ ਨਾਲ ਤੁਰਨਾ ਉਹਨਾਂ ਨੂੰ ਕੀ ਦੱਸੋਗੇ ਕਹਿੰਦੇ ਨਾਲ ਤੁਰਨਾ ਆਮ ਆਦਮੀ ਪਾਰਟੀ ਨਾਲ ਤੁਰਨਾ ਬੀਜੇਪੀ ਨਾਲ ਤੁਰਨਾ ਕਿਉਂਕਿ ਆਮ ਆਦਮੀ ਪਾਰਟੀ ਤੁਸੀਂ ਪਹਿਲਾਂ ਵਿਰੋਧ ਕਰ ਚੁੱਕੇ ਹੋ ਕਿ 3 ਸਿੱਖ ਵਿਧਾਇਕ ਪਾਸੇ ਕਰਤੇ ਮਿਸਟਰ ਕਾਲਕਾ ਪਾਸੇ ਕਰਤੇ ਜਰਨੈਲ ਸਿੰਘ ਪਾਸੇ ਕਰਤੇ ਜਗਦੀਪ ਸਿੰਘ ਪਾਸੇ ਕਰਤੇ ਤੁਸੀਂ ਇਹਨਾਂ ਨਾਲ ਉਹ ਲੜਾਈ ਲੜਦੇ ਹੋ ਕਾਂਗਰਸ ਦੇ ਨਾਲ ਤੁਸੀਂ ਤੁਰਨ ਨੂੰ ਕਹਿ ਨਹੀਂ ਸਕਦੇ ਠੀਕ ਹੈ ਤੀਜੀ ਆ ਰਹੇਗੀ ਬੀਜੇਪੀ ਬੀਜੇਪੀ ਨਾਲ ਤੁਹਾਡਾ ਵੈਸੇ ਅਲਾਇੰਸ ਆ ਜਿਹੜਾ ਉਹਦੇ ਵਿੱਚ ਤਰੇੜ ਪਈ ਹੈ ਟੁੱਟਿਆ ਨਹੀਂਗਾ ਮੈਂ ਟੁੱਟਿਆ ਨਹੀਂ ਕਹਿ ਰਿਹਾ ਸ਼ਬਦ ਮੈਂ ਟੁੱਟਿਆ ਸ਼ਬਦ ਵਰਤਦਾ ਹੀ ਨਹੀਂਗਾ ਤੁਸੀਂ ਕਿਹਦੇ ਨਾਲ ਤੋਰਨਾ ਆਪਦੇ ਵੋਟਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਟੈਂਡ ਕਲੀਅਰ ਕਰਤਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਵਿਧਾਨ ਸਭਾ ਚੋਣਾਂ ਨਹੀਂ ਲੜ ਰਿਹਾ ਔਰ ਜੋ ਵੀ ਅਗਲਾ ਡਿਸੀਜਨ ਹੋਊਗਾ ਡਿਬੇਟ ਦੇਖਣੀ ਹੈ ਇਹ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਚੋਣਾਂ ਦੇ ਵਿੱਚ ਭਾਗ ਹੀ ਨਹੀਂ ਲੈ ਰਿਹਾ ਸ਼੍ਰੋਮਣੀ ਅਕਾਲੀ ਦਲ ਚੋਣਾਂ ਲੜ ਹੀ ਨਹੀਂ ਰਿਹਾ ਤਾਂ ਚੋਣ ਪ੍ਰਚਾਰ ਦਾ ਸਵਾਲ ਹੀ ਨਹੀਂ ਉੱਠਦਾ ਜਿਹੜੇ 5 ਕੌਂਸਲਰ ਤੁਹਾਡੇ ਉਹ ਕੀ ਕਰਨਗੇ ਮੈਂ ਫੇਰ ਦੁਬਾਰਾ ਕੇਪੀ ਜੀ ਗੱਲ ਕਰ ਰਿਹਾ ਕੌਂਸਲਰ ਉਹ ਕੀ ਕਰਨਗੇ ਸ਼੍ਰੋਮਣੀ ਅਕਾਲੀ ਦਲ ਨੇ ਵਿਚਾਰਧਾਰਾ ਦੇ ਜਿੱਥੇ ਕੰਟਰਡਿਕਸ਼ਨ ਆਈ ਉੱਥੇ ਚੋਣਾਂ ਤੋਂ ਵਿਡਰਾਅ ਕੀਤਾ ਬਾਈਕਾਟ ਕੀਤਾ ਸੋ ਚੋਣ ਪ੍ਰਚਾਰ ਦਾ ਉੱਥੇ ਸਵਾਲ ਹੀ ਨਹੀਂ ਖੜਾ ਹੁੰਦਾ ਠੀਕ ਹੈ ਗਰੇਵਾਲ ਸਾਹਿਬ ਅਕਾਲੀ ਦਲ ਉੱਥੇ ਚੋਣ ਪ੍ਰਚਾਰ ਨਹੀਂ ਕਰੂਗਾ ਬੀਜੇਪੀ ਨੂੰ ਨੁਕਸਾਨ ਹੋਊਗਾ ਜਾਂ ਬੀਜੇਪੀ ਨੂੰ ਫਾਇਦਾ ਹੋਊਗਾ ਬੀਜੇਪੀ ਦਾ ਇੱਕ ਗੱਲ ਇਹ ਆ ਆਪਣੀ ਵਿਚਾਰਧਾਰਾ ਆਪਣੀ ਇੱਕ ਲੀਡਰਸ਼ਿਪ ਆ ਸਾਨੂੰ ਕੌਣ ਸਾਡਾ ਵਿਰੋਧ ਕਰਦਾ ਕੌਣ ਸਾਡਾ ਪੱਖ ਕਰਦਾ ਗਰੇਵਾਲ ਸਾਹਿਬ ਨਾ ਤੁਸੀਂ ਮੇਰੇ ਸਵਾਲ ਦਾ ਜਵਾਬ ਦੇ ਰਹੇ ਹੋ ਨਾ ਕਲੀਅਰ ਸਾਹਿਬ ਦੇ ਰਹੇ ਹੋ ਤੇ ਧਾਰਕਿਆਂ ਨੂੰ ਕਿ ਜਵਾਬ ਨਹੀਂ ਦੇਣਾ ਕਿਸੇ ਸਵਾਲ ਦਾ ਨਹੀਂ ਮੇਰੀ ਗੱਲ ਤਾਂ ਸੁਣੋ ਸਾਨੂੰ ਉਸ ਚੀਜ਼ ਦਾ ਵੀ ਕੋਈ ਫਰਕ ਨਹੀਂ ਪੈਂਦਾ ਕੋਈ ਫਰਕ ਨਹੀਂ ਪੈਂਦਾ ਜੇ ਅਕਾਲੀ ਦਲ ਪ੍ਰਚਾਰ ਨਾ ਕਰੇ ਤਾਂ CAA ਸਰ ਗਰੇਵਾਲ ਸਾਹਿਬ ਅਕਾਲੀ ਦਲ ਨੇ ਸੋਚਣਾ ਸਾਡੇ ਨਾਲ ਕਿਦਾਂ ਦੇ ਰਿਸ਼ਤੇ ਰੱਖਣੇ ਆ ਅਕਾਲੀ ਦਲ ਜੇ ਉੱਥੇ ਪ੍ਰਚਾਰ ਨਹੀਂ ਕਰਦਾ ਤੇ ਬੀਜੇਪੀ ਨੂੰ ਕੋਈ ਫਰਕ ਨਹੀਂ ਪੈਣ ਵਾਲਾ ਇਹ ਡੈਮੋਕ੍ਰੇਸੀ ਹੈ ਜੀ ਅਕਾਲੀ ਦਲ ਨੇ ਇਹ ਸੋਚਣਾ ਕਿ ਉਹਨੇ ਸਾਡੇ ਨਾਲ ਕਿੰਨੇ ਰਿਸ਼ਤੇ ਰੱਖਣੇ ਆ ਤੇ ਕਿਸ ਤਰ੍ਹਾਂ ਚੱਲਣਾ ਅਕਾਲੀ ਦਲ ਨੇ ਸੋਚਣਾ ਉਹੀ ਸੋਚਣਗੇ ਅਸੀਂ ਬੀਜੇਪੀ ਨੇ ਕੁਝ ਨਹੀਂ ਸੋਚਣਾ ਅਸੀਂ ਤਾਂ ਸਭ ਤੋਂ ਅਸੀਂ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਤੋਂ ਵੀ ਵੋਟਾਂ ਮੰਗਣੀਆਂ ਨੇ ਕਾਂਗਰਸ ਵਾਲਿਆਂ ਤੋਂ ਵੀ ਮੰਗਣੀਆਂ ਡੈਮੋਕ੍ਰੇਸੀ ਹੈ ਅਕਾਲੀ ਦਲ ਨੂੰ ਵੀ ਕਹਾਂਗੇ ਭਾਈ ਸਾਨੂੰ ਵੋਟਾਂ ਪਾਓ
ਤੇ ਉਹਦੇ 'ਚ ਉਹ ਪਾਰਟੀਆਂ ਨੇ ਦੇਖਣਾ, ਉਹਨਾਂ ਲੀਡਰਸ਼ਿਪ ਨੇ ਦੇਖਣਾ, ਉਹਨਾਂ ਵਰਕਰਾਂ ਨੇ ਦੇਖਣਾ ਕਿ ਅਸੀਂ ਕਿੱਧਰ ਨੂੰ ਜਾਣਾ। ਇਸ ਕਰਕੇ ਸਾਨੂੰ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਸਾਡੀ ਪਾਰਟੀ ਜਦੋਂ ਅਸੀਂ 2 ਸੀ ਉਦੋਂ ਵੀ ਅਸੀਂ ਉੱਦਾਂ ਹੀ ਚੱਲਦੇ ਰਹੇ, ਜਦੋਂ ਅਸੀਂ 200 ਹੋ ਗਏ ਤਦ ਵੀ ਚੱਲਦੇ ਰਹੇ, ਹੁਣ ਅਸੀਂ 300 ਤੋਂ ਉੱਪਰ ਹੋ ਗਏ ਤਦ ਵੀ ਚੱਲਦੇ ਰਹੇ। ਮਾਲੀ ਸਾਹਿਬ ਅਸੀਂ ਇੱਦਾਂ ਹੀ ਚੱਲਦੇ ਰਹੇ। ਬੀਜੇਪੀ ਨੇ ਤਾਂ ਲਾਈਨ ਕਲੀਅਰ ਕਰਤੀ ਹੈ, ਇਹ ਕੱਲਾ ਗਰੇਵਾਲ ਸਾਹਿਬ ਦਾ ਬਿਆਨ ਨਹੀਂ, ਗਰੇਵਾਲ ਸਾਹਿਬ ਦੇ ਪਿੱਛੇ ਜਿਹੜੀ ਆਰਐਸਐਸ ਦੀ ਫੋਰਸ ਬੈਠੀ ਆ ਉਹਦਾ ਬਿਆਨ ਵੀ ਹੈ, ਭਾਰਤੀ ਜਨਤਾ ਪਾਰਟੀ ਉਹਦਾ ਬਿਆਨ ਵੀ ਹੈਗਾ। ਇਸ ਨੂੰ ਕਿਸ ਲਹਿਜ਼ੇ ਨਾਲ ਸਮਝ ਆਵੇ, ਉਹ ਕਹਿੰਦੇ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ। ਦੇਖੋ ਜੀ, ਦੋ ਗੱਲਾਂ ਕਲੀਅਰ ਨੇ। ਤੁਸੀਂ ਭਾਜਪਾ ਨਾਲ ਮੋਦੀ ਸਰਕਾਰ ਨਾਲ ਸਹਿਮਤ ਹੋਵੋ ਨਾ ਹੋਵੋ ਵੱਖਰੀ ਗੱਲ ਆ, ਪਰ ਉਹ ਆਪਣੀ ਗੱਲ ਬਾਰੇ ਬਹੁਤ ਕਲੀਅਰ ਨੇ। ਉਹ ਕਿਸੇ ਦੀ ਕੱਖ ਪ੍ਰਵਾਹ ਨਹੀਂ ਕਰਦੇ, ਨਾ ਇਹਨਾਂ ਨੂੰ ਪੁੱਛਦੇ ਆ। ਸਿੱਧਾ ਨਿਸ਼ਾਨਾ ਉਹਨਾਂ ਦਾ ਵੀ ਸੀ ਹਿੰਦੂ ਰਾਮ ਰਾਜ ਇੱਥੇ ਬਣਾਉਣਾ। ਉਸ ਹਿਸਾਬ ਨਾਲ ਤੁਸੀਂ ਇੱਕ ਦੇਸ਼ ਇੱਕ ਰਾਸ਼ਨ ਕਾਰਡ ਆ ਗਿਆ, ਹੁਣ ਇੰਟਰਮਾਈਗ੍ਰੇਸ਼ਨ ਦਾ ਕੀ ਹੋਊ ਜੀ? ਤੁਸੀਂ ਇਹ ਦੇਖੋ, ਇੱਕ ਦੇਸ਼ ਇੱਕ ਬੋਲੀ ਇੱਕ ਭਾਸ਼ਾ ਇੱਕ ਚੋਣ ਇੱਕ ਟੈਕਸ ਇੱਕ ਫਲਾ, ਉਹ ਦੇਖੋ ਉਹ ਕਲੀਅਰ ਨੇ ਉਹਦੇ ਨਾਲ। ਇਹ ਜਿਹੜੇ ਜੰਬੇ ਫੈਡਰਲਿਜ਼ਮ 'ਚੋਂ ਆ, ਗੱਲ ਤਾਂ ਇਹ ਹੈ ਨਾ ਜੀ, ਨਾ ਇਹ ਪੰਜਾਬੀ ਪਾਰਟੀ ਰਹੇ, ਨਾ ਇਹ ਅਕਾਲੀ ਪਾਰਟੀ ਰਹੇ, ਰਾਸ਼ਟਰਵਾਦ ਇਹਨਾਂ ਦੇ ਹਿਸਾਬ 'ਚ ਨਹੀਂ ਆਉਂਦਾ। ਰਾਸ਼ਟਰਵਾਦ ਦੇ ਵਿੱਚ ਕੋਈ ਪੈਂਤੜਾ ਅੱਡ ਕੱਢਣ ਦੀ ਥਾਂ ਜਿਵੇਂ ਦੂਜੀਆਂ ਧਿਰਾਂ ਕੱਢ ਰਹੀਆਂ ਨੇ। ਤੁਸੀਂ ਇਹ ਕਹਿ ਰਹੇ ਹੋ ਬੀਜੇਪੀ ਸੈਕੂਲਰ ਨਹੀਂ ਹੈ? ਨਹੀਂ ਨਹੀਂ, ਬੀਜੇਪੀ ਕਮਿਊਨਲ ਪਾਰਟੀ ਆ, ਉਹਦਾ ਹਿੰਦੂ ਸਾਮਰਾਜ। ਅਕਾਲੀ ਦਲ ਇਸ ਮੁੱਦੇ ਤੇ ਬੋਲਣ ਨੂੰ ਤਿਆਰ ਨਹੀਂ ਹੈਗਾ? ਨਹੀਂ, ਬੋਲਣ ਨਾ ਬੋਲਣ, ਹੁਣ ਤੱਕ ਬੋਲਦੇ ਰਹੇ ਨੇ। ਇਹ ਤਾਂ ਸਹੂਲਤ ਦਾ ਕਰੇਵਾ ਕੀਤਾ ਹੋਇਆ ਇਹਨਾਂ ਦਾ, ਬੋਲਣ ਵੀ ਲੱਗ ਜਾਣਗੇ ਕਿਸੇ ਸਟੇਜ ਤੇ ਆ ਕੇ। ਪਰ ਹੁਣ ਇਸ ਹੱਦ ਤੱਕ ਚਲੇ ਗਏ ਨਾ, ਟਰੈਕਟਰ ਮਗਰ ਟਰਾਲੀ ਇੰਨੀ ਕੜੀ ਸੀ ਗਈ, ਉਹ ਜ਼ਰੂਰਤ ਨਹੀਂ ਰਹੀ ਹੁਣ ਕਹਿਣ ਦੀ। ਅਗਲਾ ਕੋਈ ਫਿਰ ਇੰਨਾ ਚਿਰ ਜਿਹੜਾ ਕੀਤਾ ਉਹਦਾ ਜਵਾਬ ਦਿਓ ਜੇ ਅੱਜ ਕਮਿਊਨਲ ਬਣ ਗਏ। ਮੈਂ ਕਪੀਰਵਾਲ ਸਾਹਿਬ, ਕਲੀਅਰ ਸਾਹਿਬ ਤੋਂ ਸਵਾਲ ਲੈਣਾ। ਕਲੀਅਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਹੈ, ਕਾਂਗਰਸ ਤੋਂ ਬਾਅਦ ਇੱਕ ਦੂਜੀ ਨੰਬਰ 'ਤੇ ਪਾਰਟੀ ਹੈ ਜਿਹੜਾ 100 ਵਰਾ ਜਿੰਦਾ ਪੂਰਾ ਹੋਣਾ। ਕਲੀਅਰ ਸਾਹਿਬ, ਕੋਈ ਨਹੀਂ ਚਾਹੁੰਦਾ ਗਾ ਜਿਹੜਾ ਸਿੱਖ ਹਲਕਿਆਂ ਦੇ ਵਿੱਚ ਜਾਂ ਪੰਥਕ ਧਿਰਾਂ ਦੇ ਵਿੱਚ ਕਿ ਅਕਾਲੀ ਦਲ ਖਤਮ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਆਪਣੇ ਵਿਚਾਰਧਾਰਕ ਸਟੈਂਡ 'ਤੇ ਕਿਉਂ ਨਹੀਂ ਖੜਦਾ ਪਿਆ? ਕਲੀਅਰ ਸਾਹਿਬ, ਇਹ ਸਵਾਲ ਮੇਰਾ ਨਹੀਂ ਹੈਗਾ, ਉਹਨਾਂ ਸਾਰਿਆਂ ਦਾ ਜਿਹੜਾ ਵਿਸ਼ਵ ਵਿੱਚ ਬੈਠੇ ਹੋਏ ਆ, ਤੁਹਾਨੂੰ ਸੁਣ ਰਹੇ ਆ, ਦੇਖ ਰਹੇ ਆ। ਕੇਪੀ ਜੀ, ਸ਼੍ਰੋਮਣੀ ਅਕਾਲੀ ਦਲ ਬਿਲਕੁਲ ਆਪਣੀ ਵਿਚਾਰਧਾਰਾ ਦੇ ਉੱਤੇ ਕਾਇਮ ਹੈ। ਸਿਰਫ ਇੱਕ ਕੂੜ ਪ੍ਰਚਾਰ ਹੈ ਜਿਹੜਾ ਪਿਛਲੇ ਕਈ ਦਿਨਾਂ ਤੋਂ ਅਕਾਲੀ ਦਲ ਦੇ ਖਿਲਾਫ ਕੀਤਾ ਜਾ ਰਿਹਾ। ਅਗਰ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਦੀਆਂ 4 ਵਿਧਾਨ ਸਭਾ ਸੀਟਾਂ ਛੱਡੀਆਂ ਨੇ ਤਾਂ ਸਿਰਫ ਆਪਣੇ ਸਟੈਂਡ ਕਰਕੇ, ਆਪਣੀ ਵਿਚਾਰਧਾਰਾ ਕਰਕੇ ਛੱਡੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦਾ ਸੀਏ ਉੱਤੇ 4 ਛੱਡੀਆਂ ਕਿ 8 ਛੱਡੀਆਂ? ਸ਼੍ਰੋਮਣੀ ਅਕਾਲੀ ਦਲ ਦਾ ਪਿਛਲੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ 4 ਸੀਟਾਂ ਤੇ ਲੜਿਆ ਸੀ। ਮੈਂ ਇਸ ਵਾਰੀ ਵਿੱਚ 4 ਸੀਟਾਂ ਦੀ ਗੱਲ ਕਰੂੰਗਾ। ਜੇ ਮੈਂ ਕਮਾਂ ਉਸ ਮੀਟਿੰਗ ਦੇ ਵਿੱਚ ਇਹ ਕਿਹਾ ਗਿਆ ਸੀ 2 ਸੀਟਾਂ ਤੁਸੀਂ ਲੈ ਲਓ, ਇਹ ਤੁਹਾਡੀ ਅਸੰਪਸ਼ਨਸ ਹੋ ਸਕਦੀਆਂ, ਕਿਉਂਕਿ ਜੇ ਉੱਥੇ ਇਹ ਕਿਹਾ ਗਿਆ ਹੋਵੇ 2 ਸੀਟਾਂ ਸਾਡੇ ਨਿਸ਼ਾਨ ਤੇ ਲੜੋ, 2 ਆਪਦੇ ਲੜ ਲਓ, ਇਹ ਤੁਹਾਡੀਆਂ ਸੈਲਫ ਅਸੰਪਸ਼ਨਸ ਕੁਝ ਵੀ ਹੋ ਸਕਦੀਆਂ। ਕੇਪੀ ਜੀ, ਮੈਂ ਕੇਪੀ ਜੀ ਦੇਖੋ, ਖੜਨ ਦੀ ਗੱਲ ਇਹ ਹੈ, ਮੈਂ ਆਪਣੀ ਪਾਰਟੀ ਦਾ ਨੁਮਾਇੰਦਾ, ਮੈਂ ਆਪਣੀ ਪਾਰਟੀ ਦੀ ਗੱਲ ਰੱਖਣੀ ਹੈ। ਚਲੋ ਮੈਨੂੰ ਇੱਕ ਤਾਂ ਸੋ ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡ ਦੇ ਉੱਤੇ ਬਿਲਕੁਲ ਕਾਇਮ ਹੈ, ਔਰ ਜਿਹੜੀ ਅੱਜ ਦਿੱਲੀ ਦੀਆਂ 4 ਵਿਧਾਨ ਸਭਾ ਦੀਆਂ ਸੀਟਾਂ ਸ਼੍ਰੋਮਣੀ ਅਕਾਲੀ ਦਲ ਨਹੀਂ ਲੜ ਰਿਹਾ ਜਿਹੜੀਆਂ ਪਿਛਲੀ ਵਾਰ ਲੜੀਆਂ ਸੀ, ਉਹਦਾ ਸਪਸ਼ਟ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਆਪਣੇ ਸਟੈਂਡ ਤੋਂ ਪਿੱਛੇ ਨਹੀਂ ਜਾ ਸਕਦਾ। ਜੋ ਬੀਜੇਪੀ ਦੇ ਉੱਥੇ ਕੁਝ ਲੀਡਰ ਚਾਹੁੰਦੇ ਆ ਕਿ ਅਸੀਂ ਓਪਨਲੀ ਇਹ ਗੱਲ ਨਾ ਕਹੀਏ ਕਿ ਮਿਨੋਰਿਟੀਜ਼ ਨੂੰ ਐਡ ਕਰੋ, ਸ਼੍ਰੋਮਣੀ ਅਕਾਲੀ ਦਲ ਉਸ ਤੋਂ ਪਿੱਛੇ ਕਦੇ ਨਹੀਂ ਹਟੇਗਾ। ਤੁਹਾਡੀ ਗੱਲ ਮੈਂ ਮੰਨ ਲਈ, ਸੀਏ ਤੇ ਤੁਹਾਡਾ ਬਹੁਤ ਤਗੜਾ ਸਟੈਂਡ ਹੈ। ਸੀਏ ਤੋਂ ਪਹਿਲਾਂ ਤੱਕ ਜੋ ਤੁਸੀਂ ਸਟੈਂਡ ਲਿੱਤਾ, ਉਸ ਤੋਂ ਪਹਿਲਾਂ ਤੱਕ ਮੀਟਿੰਗਾਂ ਹੋਈਆਂ, ਮੀਟਿੰਗ ਦੇ ਵਿੱਚ ਤੁਹਾਨੂੰ 4 ਸੀਟਾਂ ਦੀ ਆਫਰ ਸੀ, ਇਸ ਸਵਾਲ ਦਾ ਜਵਾਬ ਦੇ ਸਕਦੇ ਹੋ? ਕੇਪੀ ਜੀ, ਇਸ ਤੋਂ ਪਹਿਲਾਂ ਜਿੰਨੀਆਂ 3 ਦੌਰ ਦੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਇਹੀ ਸੀਟਾਂ ਨੂੰ ਲੈ ਕੇ ਡਿਟੇਲ ਡਿਸਕਸ਼ਨ ਹੋਈ, ਔਰ 4 ਸੀਟਾਂ ਤਾਂ ਤੈਅ ਸੀ, 4 ਸੀਟਾਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਦੇ ਵਿੱਚ ਲੈਣੀਆਂ ਸੀ। 4 ਸੀਟਾਂ ਮਿਲੀਆਂ ਸੀ ਇਹਨਾਂ ਨੂੰ? ਦੇਖੋ, ਗੱਲ ਇਹ ਆ ਕਿ ਇਹ ਪੁੰਦੜ ਸਾਹਿਬ ਨੇ ਵੀ ਕਿਹਾ, ਇਹ ਮੈਨੂੰ ਵੀ ਪਤਾ ਕਿ ਸਿੰਬਲ ਦੇ ਉੱਪਰ ਗੱਲ ਸੀ, ਕਿਉਂਕਿ 2 ਸੀਟਾਂ ਦੇ ਉੱਤੇ ਬੀਜੇਪੀ ਚਾਹੁੰਦੀ ਸੀ ਸਾਡੇ ਨਿਸ਼ਾਨ ਤੇ ਲੜਿਆ ਜਾਵੇ ਤੇ 2 ਸੀਟਾਂ ਕਰਕੇ 4 ਤੇ ਬੀਜੇਪੀ ਚਾਹੁੰਦੀ ਸੀ। ਮੈਂ ਦੱਸਦਾ, ਤਕੜੀ ਦੇ ਨਿਸ਼ਾਨ ਤੇ ਅਕਾਲੀ ਦਲ ਵੀ ਜਾਣਦਾ ਕਿ ਉੱਥੇ ਕਈ ਜਗ੍ਹਾ ਵੋਟਾਂ ਨਹੀਂ ਪੈਂਦੀਆਂ, ਤੇ ਕੁਝ ਸੀਟਾਂ ਨੂੰ ਬਦਲਣ ਦੀ ਵੀ ਗੱਲ ਸੀ, ਤੇ ਉਹ ਪੁਰਾਣੀਆਂ ਹੀ ਸੀਟਾਂ ਦੀ ਗੱਲ ਸੀ ਲੜਨ ਦੀ। ਸਾਡਾ ਕੋਈ ਉਹ ਸੀਟਾਂ ਦਾ ਡਿਸਪਿਊਟ ਨਹੀਂ ਹੈ ਅੱਜ ਵੀ, ਔਰ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਸਿਰਸਾ ਸਾਹਿਬ ਸਾਡੇ ਸਿੰਬਲ 'ਤੇ ਹੀ ਐੱਮ ਐੱਲ ਬਿਲਕੁਲ ਰਿਓਰੀ ਗਾਰਡਨ ਤੋਂ ਬਾਈ ਇਲੈਕਸ਼ਨ ਹੋਈ ਜਨਰਲ ਦੀ ਸੀਟ 'ਤੇ। ਇਸੇ ਤਰ੍ਹਾਂ ਹੁਣ ਵੀ ਕੋਈ ਡਿਸਪਿਊਟ ਨਹੀਂ ਹੈ, ਉਹ ਅਕਾਲੀ ਦਲ ਨੇ ਇਹ ਕਿਉਂ ਕੀਤਾ, ਕੀ ਕਾਰਨ ਆ, ਇਹ ਦੱਸ ਸਕਦੇ ਆ। 3 ਵਜੇ ਭੁੰਦੜ ਸਾਹਿਬ ਨੇ ਇਹ ਕਿਹਾ ਮੀਡੀਆ ਨੂੰ ਕਿ ਸਾਡਾ ਸਿੰਬਲ ਦਾ ਹੀ ਮਤਭੇਦ ਆ। 4 ਸੀਟਾਂ ਤੁਸੀਂ ਇਹਨਾਂ ਨੂੰ ਦੇਣ ਜਾ ਰਹੇ ਸੀ, ਬਿਲਕੁਲ ਬਿਲਕੁਲ 4 ਸੀਟਾਂ 'ਤੇ ਸਿਰਫ ਸਿੰਬਲ ਦਾ ਰੋਲਾ ਸੀ। ਇਹੀ ਕਹਾਣੀ ਹੈ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਅਸੀਂ ਆਖਰੀ ਹਿੱਸੇ ਵਿੱਚ ਆਵਾਂਗੇ। ਕੱਲੀ ਕੱਲੀ ਗੱਲ ਕਲੀਅਰ ਹੋਵੇਗੀ, ਕੱਲੀ ਕੱਲੀ ਗੱਲ ਤੁਹਾਨੂੰ ਦੱਸੀ ਜਾਵੇਗੀ, ਸਾਰੇ ਸਵਾਲ ਤੁਹਾਡੇ ਅੱਗੇ ਰੱਖੇ ਹੋਏ ਆ, ਅਤੇ ਸਵਾਲ ਉਸ ਦੇ ਵਿਚਾਲੇ ਇਹ ਹੈਗਾ ਕਿ ਦਿੱਲੀ ਤੋਂ ਇਹ ਤੁਰੀ ਤਰੇੜ ਆ ਜਿਹੜੀ, ਪੰਜਾਬ ਵਿੱਚ ਉਸਦਾ ਅਸਰ ਹੋਵੇਗਾ ਜਾਂ ਨਹੀਂ? ਸਵਾਲ ਇੱਥੇ ਆ ਕੇ ਰੁਕਦਾ, ਬ੍ਰੇਕ ਤੋਂ ਬਾਅਦ
ते स्टैंड लै रहे हो भारत सरकार दे उस कानून दे विरुद्ध कि जेड़ा अपने मुसलमानां नूं विच नहीं रख रहा, ये कह रहे हैं कि असी दबाव बनाउंदे सी ते साडा दबाव उन्होंने चलन नहीं दिता ते असी फिर चोणां दा बाइकाट कर दिता। ते जदों फिर उस कैबिनेट दे विच जिस कैबिनेट दे विच कानून बनिया, जिस पार्लीमेंट दे विच कानून बनिया, उस कैबिनेट दे विच तां बीबी हरसिमरत कौर बादल बैठे आ, फिर उन्हां दा नैतिक हक नहीं ना बनदा कि जदों तुहाडे छोटे बंदे जिहड़े आ उत्थे दिल्ली इकाई दे जिहड़े आ उह उत्थों अपना चोण लड़न दा सैक्रीफाई कर रहे कि अहीं नहीं इलैक्शन लड़ना, ते फिर वड्डी जिहड़ी पोस्ट है जिन्हों रामू वाली आता कही कि वो एक परचा जहा बना के दिता, वह कहता आह भी कट्टी गई, आह भी कट्टी गई, आह भी कट्टी गई, तो इन्नी कु है इन्नी कु दसदा ते वो भी हुण छड्ड देण फिर कद वास्ते। दूसरी गल मैं सारे तुसी उत्थे इकट्ठे होए सीगे, तुहाडी वी अगां 18 तरीक नूं इक बैठक होणी है, उस दे विचाले तुसी इह तय करना कि किधर जाणा हैगा, कुछ तां तुसी सोचिया होगा उत्थे केहड़ी पार्टी नूं वोट। देखो जी उह बड़े विकल्प हैगे आ उत्थे, उत्थे अरविंद केजरीवाल है, अरविंद केजरीवाल भी उत्थे बैठा जिन्हें बड़े चंगे काम किए ने, और आम ही लोग कही जाते हैं कि उन्हें जे अगे 70 लईयां अपने 67 लईयां हो सकता 70 दियां 70 लै जावे, इस तरह का माहौल उत्थे बणिया। मैं तां तुहानूं अज चंगा कीता ना अकाली दल पिछे हट के, कहिंदा कि फिर तां चंगा कीता ना अकाली दल पिछे हट के, चंगा कीता फिर एवें जरूरी हारना सी उत्थे। ते फिर इह गल इह आ कि सियासी पार्टियां बणदियां कदे वास्ते आ, सियासी पार्टियां इलैक्शन लड़न वास्ते बणदियां, अकाली दल नूं तां इहो गल कहिंदे आ रहे आ कि सियासी पार्टी कल्ली नहीं है धार्मिक पार्टी भी सी, इहदा अपने धर्म प्रति जिहड़े फर्ज़ सन उह सब तों पहिलां सन, सियासी कारज जिहड़े उह बाद दे विच सन। जे तां धर्म दी गल करके पिछे हटे हुंदे बड़े मुद्दे सी जिन्हां दी गल करके अकाली दल बड़े आराम दे नाल विचों आ सकदा ही और अपनी कौम दे अगे फखर महसूस कर सकदा ही। किन्ने मसले आए सामने जिन्हां नूं लैके हरकी पौड़ी तो लैके और डांगमार गुरद्वारा साहिब ते होर किन्ने मंगू मठ वाले मसले, किन्ने मसले सी। मैं अज गल कहनी चाहुंदा कि दुश्मन भी डिग्गा होवे ना ते उहदे ते भी वार नहीं करना चाहीदा। अज जिस विचारी हालत दे विचों बादल अकाली दल गुजर रहा है उन्होंने हालातों के मैं कोई ज्यादा कमेंट नहीं करने चाहता। तुम अज इन्हों गरेवाल साहब न कलेर साहब न ही ज्यादा सवाल करो। तुम गरेवाल साहब सवाल यह है जी थोड़ी कौमी लीडरशिप है जधरों जी वे लीडरशिप अकाली दल की वह क्यों नहीं बोलते पे? इस तरह कौमी लीडरशिप का साड़ी का कोई डिस्प्यूट ही नहीं, असं किसते कोई दबाव नहीं बनाते। एक कानून बन गया है सी ए का, साडे वर्कर 3 करोड़ वर्कर मैदान दे विच ने, उन्होंने लोगों को कन्विंस कर रहे हैं, उन्होंने दस रहे हैं जिन्हां नूं इह गलत फहमियां पैदा कर रहे थे, ते असीं अपनी लड़ाई लड़ रहे हैं, साडा अपना रस्ता अपनी विचारधारा वो लोगों नूं दस रहे हैं। तुसीं हरियाणे वाला बदला तो नहीं लै रहे इन्हां तों? असीं कोई बदला नहीं लै रहे, साडा पंजाब दे पंजाब वाला तो नहीं लै रहे, अज भी पंजाब साडा गठबंधन है इन्हां नाल कायम रहेगा अगे। ये सेंट्रल पार्टी पंजाब वाला तो नहीं लै रहे, कोई एक दौरे भी सीगा जो तुहाडे मंत्री आ जिहड़े घरे बह गए सीगे? देखो पंजाब दा सारे दौर तां नहीं याद करदे पे, मेरी गल सुनो, असीं अकाली दल दे नाल हमेशा गठबंधन धर्म का पालन किया। जो सा 19 सीटा सी श्रोमणी अकाली दल की सरकार साढ़े, एक मिनट सुनो, माफ करना दर्शकों, मैं हासा आ रहा। क्यों हासा? क्यों हासा? इसलिए आ रहा क्योंकि तुम सारे लोगों दोनों गठजोड़ ने सारे लोगों कन्फ्यूज करके रखा, उन्होंने समझ नहीं आ रही जाना किधर है। नहीं नहीं जाना बीजेपी, बीजेपी कलेर साहब बीजेपी जाना है लोगों ने, श्रोमणी अकाली दल एक कैडर बेस पार्टी है और बहुत आधार है इस पार्टी का, 100 साल पुरानी पार्टी है। और अगर जेडे गल्लां करदे आ उरे करनैल सिंह पीर मोहम्मद साहब बैठे ने, रामू वालिया साहब दे बयान कोट करदे मैं दसदा, रामू वालिया साहब तो हासोहीणी स्थिति है देश दे किसी राजनेता दी नहीं हैगी जिन्नी रामू वालिया साहब दी है। सो दूजे उसते मैं ताही तो कह रहा हूं इस तो हासोहीणी स्थिति की हो सकती है उन्होंने, एडी हासोहीणी स्थिति सी ਤਾਂ ਪਾਰਟੀ ਪ੍ਰਧਾਨ ਤੋਂ ਬਾਅਦ ਦੂਜਾ ਅਹੁਦਾ ਉਹਨਾਂ ਕੋਲ ਸੀ, ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ, ਕੁਝ ਮਹੀਨੇ ਪਹਿਲਾਂ ਅਸੀਂ ਛੱਡ ਚੁੱਕੇ ਹਾਂ, ਨਹੀਂ ਨਹੀਂ ਕੁਝ ਮਹੀਨੇ ਪਹਿਲਾਂ ਦੀ ਗੱਲ ਨਹੀਂ, ਕੁਝ ਮਹੀਨੇ ਪਹਿਲਾਂ ਦੀ ਨਹੀਂ, ਉਹਨੇ ਦੱਸਿਆ ਨਹੀਂ, ਮੈਂ ਫੇਰ ਦੁਬਾਰਾ ਤੁਹਾਨੂੰ ਇਹ ਗੱਲ ਕਰਦੇ ਹਾਂ ਜਦੋਂ ਜਿਵੇਂ ਬੀਜੇਪੀ ਨਾਲ ਤੁਹਾਡੇ ਨਾਲ ਜਿਵੇਂ ਕੀਤੀ ਉਵੇਂ ਹੀ ਰਾਮੂ ਵਾਲੀਆਂ ਨੇ ਕੀਤੀ ਤੁਹਾਡੇ ਨਾਲ। ਸ਼੍ਰੋਮਣੀ ਅਕਾਲੀ ਦਲ ਇੱਕ ਕੈਡਰ ਬੇਸ ਪਾਰਟੀ ਹੈ ਔਰ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਹੈ ਔਰ ਸ਼੍ਰੋਮਣੀ ਅਕਾਲੀ ਦਲ 2022 ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਿਹਾ, ਸੋ ਇਹਦੇ ਵਿੱਚ ਕਿਸੇ ਨੂੰ ਕੋਈ ਦੋ ਰਾਏ ਨਹੀਂ ਹੋਣੀ ਚਾਹੀਦੀ। ਮਨਜੀਤ ਸਿੰਘ ਜੀ ਕੀ ਗੱਲ ਕਹਿ ਰਹੇ, ਈਡੀ ਤੋਂ ਡਰਦੇ ਆ, ਤੁਸੀਂ ਕੁਝ ਨਹੀਂ ਕਰਨਾਗਾ, ਤੁਹਾਡਾ ਅਲਾਈਅੰਸ ਰਹੂਗਾ, ਹੋ ਸਕਦਾ ਤੁਸੀਂ ਉੱਥੇ ਜਾ ਕੇ ਦਲੀਲ ਤੇ ਵੀ ਕਹੋ ਅਸੀਂ ਤੁਹਾਡੇ ਲਈ ਪ੍ਰਚਾਰ ਕਰਨਾ, ਵੋਟ ਚੋਣਾਂ 'ਚ ਹੀ ਖੜੇ ਜਾਂ ਨਹੀਂ ਖੜੇ, ਇਹ ਵੀ ਕਹਿ ਰਹੇ। ਸਰਦਾਰ ਮਨਜੀਤ ਸਿੰਘ ਜੀ ਕੇ ਇੱਕ ਫਰਸਟ੍ਰੇਟਿਡ ਆਦਮੀ ਨੇ ਕਿਉਂਕਿ ਇਸ ਟਾਈਮ ਉਹਨਾਂ ਦੇ ਉੱਪਰ ਆਪਦੇ ਉੱਪਰ 420 ਦੇ ਮੁਕੱਦਮੇ ਗੁਰੂ ਘਰ ਦੇ ਪੈਸੇ ਖਾਣ ਦੇ ਚੱਲ ਰਹੇ ਨੇ, ਸੋ ਉਹਨਾਂ ਦੀ ਕੋਈ ਵੀ ਫਰਸਟ੍ਰੇਸ਼ਨ ਤੇ ਕਹੀ ਹੋਈ ਗੱਲ ਦਾ ਮੈਂ ਬੁਰਾ ਨਹੀਂ ਮੰਨਦਾ। ਅਕਾਲੀ ਦਲ ਫਰਸਟ੍ਰੇਟਿਡ ਬੰਦਿਆਂ ਨੂੰ ਨਾਲ ਲੈ ਕੇ ਤੁਰਦਾ ਰਿਹਾ।
ਪਰਚਾ ਦਰਜ ਹੁੰਦਾ ਜਿੱਦਣ ਉਹਨਾਂ ਦੇ ਗੁਰੂ ਘਰ ਦੇ ਜੋ ਉਹਨਾਂ ਨੇ ਕੀਤਾ ਉਹ ਕੋਰਟ ਨੇ ਕਿਹਾ ਕਿਸੇ ਇੰਡੀਵਿਜੁਅਲ ਨੇ ਨਹੀਂ ਕਿਹਾ ਕੋਰਟ ਨੇ ਫਾਈਂਡਿੰਗ ਦਿੱਤੀ ਅਕਾਲੀ ਦਲ ਨੇ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਉਸੇ ਦਿਨ ਲਾਂਭੇ ਕਰਤਾ ਸੀ ਮਾਲੀ ਸਾਹਿਬ ਜੀ ਹੁਣ ਸਥਿਤੀ ਇਹ ਹੈਗੀ ਆ ਮੈਨੂੰ ਤਾਂ ਹਾਸਾ ਵੀ ਆ ਗਿਆ ਸੀ ਵਿੱਚ ਵੈਸੇ ਮੈਨੂੰ ਡਿਬੇਟ ਵਿੱਚ ਹਾਸਾ ਘੱਟ ਹੁੰਦਾ ਮੈਨੂੰ ਸਮਝ ਨਹੀਂ ਆ ਰਹੀ ਕਿ ਅਸੀਂ ਲੋਕ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ ਜਾਂ ਇਹ ਲੋਕ ਬਣਾ ਰਹੇ ਆ ਜਾਂ ਅਸੀਂ ਕੁਝ ਸਮਝਾ ਹੀ ਨਹੀਂ ਪਾ ਰਹੇ ਨਹੀਂ ਲੋਕ ਬੇਵਕੂਫ ਨਹੀਂ ਬਣ ਰਹੇ ਲੋਕਾਂ ਦੀ ਮਜਬੂਰੀ ਆ ਸੁਣਨਾ ਦੇਖੋ ਪੰਜਾਬ ਦੇ ਵਿੱਚ ਕਹਾਵਤ ਆ ਨਾ ਵੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ ਜੀ ਤੇ ਛੱਤੀ ਸੌ ਮੇਰੂ ਹੁਣ ਜੇ ਮੁਕੱਦਮਿਆਂ ਦੀ ਗੱਲ ਕਰਦੇ ਹਾਂ ਭਾਰਾ ਮੂੰਹ ਵਾਲੀ ਦੀ ਗੱਲ ਕਰਦੇ ਹਾਂ ਉਹ ਜਾਣੀ ਜਦੋਂ ਤੁਸੀਂ ਕਿਸੇ ਵੱਲ ਇੱਕ ਉਂਗਲੀ ਕਰਦੇ ਹੋ ਚਾਰ ਤੁਹਾਡੇ ਵੱਲ ਹੁੰਦੀਆਂ ਨੇ ਜਦੋਂ ਤੁਹਾਡਾ ਕੋਈ ਦੀਨ ਨਹੀਂ ਅਮਾਨ ਨਹੀਂ ਸਿਧਾਂਤ ਨਹੀਂ ਸਿਧਾਂਤਕ ਸਟੈਂਡ ਆ ਜੀ ਸਾਡਾ ਜੰਮੂ ਕਸ਼ਮੀਰ 370 ਦੀ ਹਮਾਇਤ ਕਰਤੀ ਅਕਾਲ ਤਖ਼ਤ ਦਾ ਜਥੇਦਾਰ ਸਿਰਮੱਥ ਆ ਇੱਕ ਉਹਦੇ ਬਿਆਨ ਦੀ ਹਮਾਇਤ ਨਹੀਂ ਕਰਦੇ ਉਹ ਬਹੁਤ ਵੱਡੀ ਸ਼ਖਸੀਅਤ ਨੇ ਵੱਡੀ ਅਕਾਲੀ ਦਲ ਨੇ ਹਰ ਇੱਕ ਬਿਆਨ ਦੀ ਹਮਾਇਤ ਕੀਤੀ ਹੈ ਅਕਾਲ ਤਖ਼ਤ ਜਥੇਦਾਰ ਸਾਹਿਬ ਦੀ ਉਹ ਕਹਿੰਦੇ ਆਰਐਸਐਸ ਨੂੰ ਬੈਨ ਕਰ ਦਿਓ ਅਕਾਲ ਤਖ਼ਤ ਉਹ ਕਹਿੰਦੇ ਆਰਐਸਐਸ ਨੂੰ ਬੈਨ ਕਰ ਦਿਓ ਇੱਕ ਸਤਿਕਾਰਯੋਗ ਸਾਡੇ ਸਥਾਨ ਹੈ ਉਹਨਾਂ ਦਾ ਕਿਹਾ ਹੋਇਆ ਹਰ ਸ਼ਬਦ ਸਿਰ ਮੱਥੇ ਜਥੇਦਾਰ ਸਾਹਿਬ ਨੇ ਕਿਹਾ ਆਰਐਸਐਸ ਨੂੰ ਬੈਨ ਕਰ ਦਿਓ ਅਸੀਂ ਕਹਿੰਦੇ ਆ ਕਿ ਜੋ ਜਥੇਦਾਰ ਸਾਹਿਬ ਕਹਿੰਦੇ ਆ ਜੋ ਜਥੇਦਾਰ ਸਾਹਿਬ ਦਾ ਬਿਆਨ ਤੇ ਟਿੱਪਣੀ ਨਹੀਂ ਕਰਨੀ ਜੋ ਵੀ ਜਥੇਦਾਰ ਸਾਹਿਬ ਦਾ ਬਿਆਨ ਹੈ ਉਹ ਸਿਰ ਮੱਥੇ ਉੱਤੇ ਕੋਈ ਟਿੱਪਣੀ ਅਕਾਲੀ ਦਲ ਡਿਮਾਂਡ ਕਰੂਗਾ ਆਰਐਸਐਸ ਨੂੰ ਬੈਨ ਕਰ ਦਿਓ ਨਹੀਂ ਨਹੀਂ ਜਥੇਦਾਰ ਦੀ ਅਸੀਂ ਹਮਾਇਤ ਨਹੀਂ ਕਰਨੀ ਜਥੇਦਾਰ ਨੂੰ ਖੁੱਲ੍ਹ ਦੇਤੀ ਬੋਲ ਜਥੇਦਾਰ ਸਾਹਿਬ ਨੂੰ ਪੋਲੀਟੀਕਲ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਉਹਨਾਂ ਦਾ ਆਦੇਸ਼ ਹੁੰਦਾ ਕੌਮ ਨਹੀਂ ਆਰਐਸਐਸ ਪੋਲੀਟੀਕਲ ਪਾਰਟੀ ਹੈ ਰਾਜਨੀਤਿਕ ਬਿਆਨਬਾਜ਼ੀ ਪੋਲੀਟੀਕਲ ਪਾਰਟੀ ਹੈ ਚਲੋ ਪੋਲੀਟੀਕਲ ਪਾਰਟੀ ਨਹੀਂ ਸਮਾਜਿਕ ਸੰਗਠਨ ਹੈ ਅੱਛਾ ਸੇਵਾ ਕਰਦਾ ਦੇਸ਼ ਦੀ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਲੋਕ ਸਮਝ ਰਹੇ ਨੇ ਲੋਕ ਸਿਆਣੇ ਵੀ ਹੋ ਰਹੇ ਨੇ ਸਾਰੀਆਂ ਗੱਲਾਂ ਨੂੰ ਉਹ ਸਮਝਦੇ ਨੇ ਪਰ ਹੋਣਾ ਕੀ ਹੈ ਨਾ ਜੀ ਗੁਰਬਾਣੀ ਦੇ ਵਿੱਚ ਵੀ ਕਿਹਾ ਬਾਬੇ ਨਾਨਕ ਨੇ ਵੀ ਕਿਹਾ ਵਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ ਅਕਾਲੀ ਦਲ ਹੋਣਾ ਕੀ ਆ ਨਾ ਜੀ ਇਹਨਾਂ ਨੇ ਇੱਕ ਮਿਨਿਸਟਰੀ ਬਚਾ ਲਈ ਉਹਦੇ ਹੱਕ 'ਚ ਵੋਟਾਂ ਪਾ ਕੇ ਹੁਣ ਦੂਜੇ ਪਾਸਿਓਂ ਮੈਂ ਥੋੜ੍ਹਾ ਇੰਟਰਪਟ ਕਰਨਾ ਚਾਹੁੰਦਾ ਤੁਸੀਂ ਇੱਕ ਮਿਨਿਸਟਰੀ ਦਾ ਜ਼ਿਕਰ ਕਰ ਰਹੇ ਹੋ ਪਰ ਸਾਨੂੰ ਇਹ ਸਵਾਲ ਵੀ ਸਮਝਣਾ ਪਊਗਾ ਅਕਾਲੀ ਦਲ ਇਹ ਕਹਿੰਦਾ ਕਿ ਪੰਜਾਬ ਦੇ ਜਾਂ ਸਿੱਖ ਕੌਮ ਦੇ ਸਿੱਖ ਭਾਈਚਾਰੇ ਦੇ ਕੋਈ ਮਸਲੇ ਹੈਗੇ ਆ ਉਹ ਇੱਕ ਮਿਨਿਸਟਰੀ ਦੇ ਜ਼ਰੀਏ ਅਸੀਂ ਚੱਕ ਪਾਉਂਦੇ ਹਾਂ ਤਾਂ ਹੀ ਸਾਨੂੰ ਅਲਾਇੰਸ ਦੀ ਜ਼ਰੂਰਤ ਹੈ ਕਿ ਜੇ ਅਸੀਂ ਨਹੀਂ ਸੁਣ ਲਓ ਅਕਾਲੀ ਦਲ ਜੋ ਕਹਿੰਦਾ ਹੈਗਾ ਅਕਾਲੀ ਦਲ ਕਹਿੰਦਾ ਜੇ ਅਸੀਂ ਅਲਾਇੰਸ ਤੋੜਦੇ ਹਾਂ ਤਾਂ ਉਸ ਤੋਂ ਬਾਅਦ ਸਾਡੇ ਕੋਲ ਬਦਲ ਕੀ ਹੋਊਗਾ ਸੈਂਟਰ ਵਿੱਚ ਜਾ ਕੇ ਅਸੀਂ ਕਿਹਨ ਤੋਂ ਮੰਗਾਂਗੇ ਚਲੋ ਦੇਖੋ ਇਹ ਹੁਣ ਡਿਟੇਲ 'ਚ ਆ ਸਮਾਂ ਆਪਣੇ ਕੋਲ ਘੱਟ ਆ ਅਕਾਲੀ ਦਲ ਨੇ ਮਿਨਿਸਟਰ ਹੁੰਦੇ ਹੋਏ ਕਿੰਨੇ ਕੁ ਮਸਲੇ ਉਠਾਏ ਨੇ ਕਰਤਾਰਪੁਰ ਲਾਂਘੇ ਵਾਲੇ ਮਿਨਿਸਟਰ ਕੀ ਬੋਲਦਾ ਰਿਹਾ ਅੱਡ ਅੱਡ ਮਸਲਿਆਂ ਬਾਰੇ ਕੀ ਬੋਲਦਾ ਰਿਹਾ ਕਸ਼ਮੀਰ ਬਾਰੇ ਸਾਡਾ ਮੰਤਰੀ ਕੀ ਬੋਲਦਾ ਰਿਹਾ ਜਿਹਨੂੰ ਉੱਥੇ ਰੱਖ ਕੇ ਤੁਸੀਂ ਕੰਮ ਕਰਾਉਣਾ ਚਾਹੁੰਦੇ ਹੋ ਮੈਂ ਜਿਹੜੀ ਤੁਹਾਨੂੰ ਗੱਲ ਕਹਿਣਾ ਤੁਸੀਂ ਮਿਨਿਸਟਰੀ ਬਚਾ ਲਈ ਉਹ ਤਾਂ ਬਚ ਗਈ ਹੁਣ ਤੁਸੀਂ ਦੂਜੇ ਪਾਸੇ ਤੁਰ ਪਏ ਜਦੋਂ ਪੈਰਾਂ ਹੇਠ ਅੱਗ ਮੱਚ ਰਹੀ ਹੈ ਲੋਕ ਉਲਟ ਜਾ ਰਹੇ ਨੇ ਇਹਦਾ ਹਾਲ ਉਹ ਹੋਣਾ ਜਿਹੜੀ ਪੰਜਾਬੀ ਦੀ ਕਹਾਵਤ ਆ ਨਾ ਪਿਛਲੀ ਕੁੱਤਿਆਂ ਨੇ ਲੈ ਜਾਣੀ ਆ ਮੂਹਰਲੀ ਮਿਲਣੀ ਨਹੀਂ ਲੋਕਾਂ ਵਾਲੀ ਮਿਲਣੀ ਨਹੀਂ ਤੇ ਭਾਜਪਾ ਇਹਨਾਂ ਨੂੰ ਖੁੰਝੇ ਲਾਈ ਜਾਂਦੀ ਇਹਨਾਂ ਨੂੰ ਇਹਨਾਂ ਦੀ ਔਕਾਤ ਦਿਖਾਈ ਜਾਂਦੀ ਆ ਸੋ ਹਾਲਾਤ ਇਹ ਜਿਹੇ ਨੇ ਅਕਾਲੀ ਦਲ ਦਾ ਕੋਈ ਸਿਧਾਂਤਕ ਸਟੈਂਡ ਨਹੀਂ ਕਿਸੇ ਮਸਲੇ ਤੇ ਵੀ ਕੋਈ ਵਿਚਾਰਕ ਸਟੈਂਡ ਨਹੀਂ ਨਾ ਇਹਨੇ ਅੱਜ ਤੱਕ ਲਿਆ ਇੱਕ ਇਹਨਾਂ ਦਾ ਸਟੈਂਡ ਆ ਅਮਨ ਸ਼ਾਂਤੀ ਫਿਰਕੂ ਸ਼ਾਂਤੀ ਪੰਜਾਬ 'ਚ ਤਾਂ ਕਦੇ ਫਿਰਕੂ ਰੌਲਾ ਹੀ ਪਏ ਨਹੀਂ ਜਦੋਂ ਪੰਜਾਬ ਦੇ ਮੰਗਾਂ ਉੱਠਦੀਆਂ ਨੇ ਮਸਲੇ ਉੱਠਦੇ ਨੇ ਉਦੋਂ ਅੱਡ ਅੱਡ ਰਵੱਈਆ ਆ ਜਾਂਦਾ ਲੋਕਾਂ ਦਾ ਹਿੰਦੂਆਂ ਦਾ ਸਿੱਖਾਂ ਨਾਲ ਲੜਾਈ ਨਹੀਂ ਸਿੱਖਿਆ ਦੀ ਹਿੰਦੂ ਨਾਲ ਪੰਜਾਬ ਦੇ ਹੱਕਾਂ ਲਈ ਲੜਾਈ ਜਦੋਂ ਵੀ ਕੋਈ ਕਰਦਾ ਠੀਕ ਤਰੀਕੇ ਨਾਲ ਗਲਤ ਕਰਦਾ ਉਦੋਂ ਬਖਰੇਵਾ ਪੈਂਦਾ ਅਤੇ ਇਹਨਾਂ ਨੇ ਫੈਸਲਾ ਕਰ ਲਿਆ ਵੀ ਅਸੀਂ ਪੰਜਾਬ ਨੂੰ ਬੇਦਾਵਾ ਦੇ ਤਾਂ ਸਰਕਾਰ ਇੱਥੇ ਵੀ ਚਲਾਉਣੀ ਆ ਉੱਤੋਂ ਵੀ ਮਲਾਈ ਖਾਣੀ ਆ ਉਹ ਖਾਈ ਜਾਂਦੇ ਦਿੱਲੀ ਵਾਲੀ ਤਰੇੜ ਦਾ ਪੰਜਾਬ 'ਤੇ ਕੋਈ ਅਸਰ ਹੋਊਗਾ ਜਾਂ ਨਹੀਂ ਪੂਰਾ ਹੋਊਗਾ ਇਹ ਮੈਨੂੰ ਤੁਸੀਂ ਇਹ ਦੱਸੋ ਜੀ ਇਹ ਕੋਈ ਨਵੇਂ ਅਕਾਲੀ ਦਲ ਅਵਤਾਰ ਉਤਰਿਆ ਦੂਜੀਆਂ ਪਾਰਟੀਆਂ ਨੇ ਜਿਹੜੀਆਂ ਉਹ ਬਜ਼ਾਰਤਾਂ ਤੋਂ ਨਹੀਂ ਅਸਤੀਫੇ ਦਿੰਦੀਆਂ ਗੱਠਜੋੜ ਤੋਂ ਨਹੀਂ ਬਾਹਰ ਨਿਕਲਦੀਆਂ ਕਿਹੜੇ ਮੁੱਦੇ ਬਣਾਉਂਦੀਆਂ ਨੇ ਤੁਹਾਨੂੰ ਲੱਗਦਾ ਕਿ ਬੀਜੇਪੀ ਅਕਾਲੀ ਦਲ ਹੀ ਹੈ ਅਲਾਰਮਿੰਗ ਸਿਚੁਏਸ਼ਨ ਹੈ ਹਰਿਆਣਾ ਅਤੇ ਦਿੱਲੀ ਮੈਂ ਕਹਿੰਦਾ ਹਰਿਆਣਾ ਵੀ ਦਿੱਲੀ ਵੀ ਕਸ਼ਮੀਰ ਵੀ ਧਾਰਾ 370 ਵੀ ਸਾਰੀ ਅਲਾਰਮਿੰਗ ਨੇ ਬਾਕੀ ਪਾਰਟੀਆਂ ਨੇ ਨਤੀਸ਼ ਆ ਜੀ ਨਾਲ ਆ ਗੱਠਜੋੜ ਦੇ ਪਰ ਉਹਦਾ ਅੱਡ ਪੋਜੀਸ਼ਨ ਆ ਆਸਾਮ ਗਣ ਪਰਿਸ਼ਦ ਆ ਹੱਕ 'ਚ ਵੋਟਾਂ ਪਾਈਆਂ ਉਹਨਾਂ ਨੇ ਜਾ ਕੇ ਦੂਜੀ ਪੋਜੀਸ਼ਨ ਲੈ ਲਈ ਸੋ ਇਸ ਕਰਕੇ ਇਹ ਅਕਾਲੀ ਦਲ ਇਹ ਕਹਿ ਰਿਹਾ ਸਾਡਾ ਗੱਠਜੋੜ ਆ ਜੀ ਸਾਡੇ ਗੱਠਜੋੜ 'ਤੇ ਕੋਈ ਫਰਕ ਨਹੀਂ ਪੈਂਦਾ ਗੱਠਜੋੜ ਕਾਹਦੇ ਖਾਤਰ ਹੈ ਜੀ ਰਜਾਈ ਦਾ ਨਿੱਘ ਮਾਨਣ ਖਾਤਰ ਹੈ ਵੀ ਸੱਤਾ ਦਾ ਨਿੱਘ ਮਾਨਣਾ ਜਦੋਂ ਕੋਈ ਮੱਤ ਪਏਗਾ ਉੱਥੇ ਅਸੀਂ ਚੁੱਪ ਕਰ ਜਾਵਾਂਗੇ ਜੀ ਸੋ ਇਸ ਕਰਕੇ ਇਹ ਮੌਕਾ ਪ੍ਰਸਤ ਗੱਠਜੋੜ ਆ ਇਹ ਸਿਰਫ ਨਿੱਜੀ ਸਵਾਰਥਾਂ ਲਈ ਆ ਮਾਇਆਧਾਰੀ ਜਿਹੜਾ ਕਹਿੰਦਾ ਮਾਇਆਧਾਰੀ ਅੰਨਾ ਬੋਲਾ ਮਾਇਆਧਾਰੀਆਂ ਨੂੰ ਲੋਕਾਂ ਦੀ ਆਵਾਜ਼ ਸੁਣਨੀ ਨਹੀਂ ਚਾਹੀਦੀ ਤੁਹਾਨੂੰ ਵੀ ਲੱਗਦਾ ਕਿ ਮੌਕਾ ਪ੍ਰਸਤ ਗੱਠਜੋੜ ਹੈ ਕਿਹੜਾ ਅਕਾਲੀਆਂ ਵੱਲੋਂ ਬਿਲਕੁਲ ਸਾਡਾ ਕੋਈ ਮੌਕਾ ਪ੍ਰਸਤ ਗੱਠਜੋੜ ਅਕਾਲੀਆਂ ਵੱਲੋਂ ਕੋਈ ਮੌਕਾ ਪ੍ਰਸਤ ਨਹੀਂ ਹੈਗਾ ਤੁਹਾਡੇ ਵੱਲੋਂ ਹੋ ਸਕਦਾ ਨਾ ਸਾਡੇ ਨੂੰ ਨਾ ਉਹਨਾਂ ਵੱਲੋਂ ਸਾਡਾ ਗੱਠਜੋੜ ਪੱਕਾ ਗੱਠਜੋੜ ਪੱਕਾ ਹਿੱਤ ਚ ਪੰਜਾਬ ਦੀ ਡਿਵੈਲਪਮੈਂਟ ਲਈ ਆ ਕਲੀਅਰ ਸਾਹਿਬ ਇਹੀ ਜਵਾਬ ਤੁਸੀਂ ਦੇਣਾ ਸੀਗਾ ਬਹੁਤ ਮੈਂ ਗੱਲ ਮੈਂ ਕੇਪੀ ਜੀ ਮੇਰਾ ਜਵਾਬ ਲੈ ਲਿਓ ਪੂਰਾ
और जो 84 दे सजा दवाउण तो लैके और जिन्ने सिख कौम दे मसले जिहड़े जिहड़े भी मसले उत्थे उठे ने चाहे कैदियां नूं छडाउण दे श्रोमणी अकाली दल दी लड़ाई दा नतीजा जिहड़ा उहदे निकलिया सो अज तुसीं श्रोमणी अकाली धन्यवाद ਜਿਹੜੇ ਸਵਾਲ ਤੁਹਾਡੇ ਅੱਗੇ ਰੱਖੇ ਸੀਗੇ ਜਿਹੜੇ ਸਵਾਲ ਤੁਹਾਡੇ ਅੱਗੇ ਰੱਖੇ ਸੀ ਉਹਨਾਂ ਸਵਾਲਾਂ ਦੇ ਵਿਚਾਲੇ ਇਹ ਮੰਚ ਆ ਜਿਹੜਾ ਡਿਬੇਟ ਦੇ ਵਿੱਚ ਇਸ ਨਿਚੋੜ ਤੇ ਪਹੁੰਚਿਆ ਕਿ ਸੀਏਏ ਵਾਲਾ ਕੱਲਾ ਮਾਮਲਾ ਨਹੀਂ ਹੈਗਾ ਮੁੱਦਿਆਂ ਦੀ ਲੜਾਈ ਨਹੀਂ ਹੈਗੀ ਲੜਾਈ ਹੈਗੀ ਆ ਟਿਕਟਾਂ ਦੀ ਲੜਾਈ ਹੈਗੀ ਆ ਚੋਣ ਨਿਸ਼ਾਨ ਦੀ ਇਸ ਲੜਾਈ ਨੂੰ ਸਮਝਣ ਜ਼ਰੂਰਤ ਹੈਗੀ ਆ ਕਮਲ ਅਤੇ ਤੱਕੜੀ ਕਿਹੜੇ ਸਟੈਂਡ 'ਤੇ ਖੜਕੀ ਅਸੀਂ ਇਸ 'ਤੇ ਡਿਬੇਟ ਕੀਤੀ ਹੈ ਇਸ ਡਿਬੇਟ ਵਿੱਚ ਤੁਹਾਨੂੰ ਸਮਝ ਆ ਗਿਆ ਕਿ ਗੱਠਜੋੜ ਟੁੱਟਿਆ ਨਹੀਂ ਗੱਠਜੋੜ ਟੁੱਟਣ ਦਾ ਐਵੇਂ ਰੋਲਾ ਪਾਇਆ ਗਿਆ ਅਸੀਂ ਰੋਲੇ ਵਾਲੀਆਂ ਖਬਰਾਂ ਨਹੀਂ ਦਿੰਦੇ ਅਸੀਂ ਤੁਹਾਨੂੰ ਅਸਲ ਖਬਰ ਦੇ ਰਹੇ ਹਾਂ ਗੱਠਜੋੜ ਮਜ਼ਬੂਤ ਹੈ ਪਤਾ ਨਹੀਂ ਕਦੋਂ ਤੱਕ ਰਹੇਗਾ ਸਾਨੂੰ ਨਹੀਂ ਪਤਾ ਗੱਠਜੋੜ ਵਿੱਚ ਤਰੇੜ ਹੈ ਤਰੇੜ ਹਿੱਸੇ ਵਾਈਜ਼ ਹੈ ਦੇਸ਼ ਵਾਲੀ ਤਰੇੜ ਨਹੀਂ ਹੈਗੀ ਦਿੱਲੀ ਵਿੱਚ ਥੋੜ੍ਹੀ ਤਰੇੜ ਹੈ ਸਟੇਟ ਇਕਾਈ ਦੇ ਵਿੱਚ ਹਰਿਆਣਾ ਵਿੱਚ ਥੋੜ੍ਹੀ ਤਰੇੜ ਹੈ ਸਟੇਟ ਇਕਾਈ ਦੇ ਵਿੱਚ ਇਹ ਥੋੜ੍ਹੀ ਥੋੜ੍ਹੀ ਤਰੇੜ ਹੈਗੀ ਹੈ ਇਹ ਤਰੇੜ ਵੱਡੀ ਕਦੋਂ ਹੋਵੇਗੀ ਪਤਾ ਨਹੀਂ ਪਰ ਅੱਜ ਦੀ ਸਥਿਤੀ ਵਿੱਚ ਕਮਲ ਅਤੇ ਤੱਕੜੀ ਕਿਹੜੇ ਸਟੈਂਡ 'ਤੇ ਖੜਕੀ ਸਟੈਂਡ ਬੀਜੇਪੀ ਦਾ ਕਲੀਅਰ ਹੈ ਸੀਏ ਲਾਗੂ ਰਹੇਗਾ ਅਤੇ ਅਕਾਲੀ ਦਲ ਦਾ ਸਟੈਂਡ ਆ ਜਿਹੜਾ ਉਹ ਅਕਾਲੀ ਦਲ ਦਾ ਸਟੈਂਡ ਸੀਏ ਵਾਲਾ ਵੱਖਰਾ ਟਿਕਟਾਂ ਵਾਲਾ ਵੱਖਰਾ ਟਿਕਟਾਂ ਵਾਲਾ ਅੰਦਰੂਨੀ ਮੀਟਿੰਗ 'ਚ ਹੁੰਦਾ ਉਹ ਬਾਹਰ ਦੱਸਿਆ ਨਹੀਂ ਜਾਂਦਾ ਇਸ ਲਈ ਮੈਂ ਤੁਹਾਨੂੰ ਦੱਸਦਾ ਬਹੁਤ ਧੰਨਵਾਦ